पैसे जो दिते हैं कमेटी को सोना लिए उन्होंने बहुत हैप्पी कनेडा उधर इंदगढ़ के गिदड़बिंदी मेरी बेनती है जल्द टीम ग्राउंड च आ जाओ इंदगढ़ के गिदड़बिंदी मेरी बेनती है जल्द टीम ग्राउंड च आ जाओ मैं लगता भी कोट करोड़ के माले का मैच खेडा जाऊगा सैकंड सैमी कोट करोड़ के माले का सैकंड सैमी मैच आऊगा दो सैमी एक फाइनल तीन मैच बाकी रह गए 26वें कबड्डी टूरनामेंट के गिदड़बिंदी की टीम आ चुकी है इंदगढ़ की टीम हेलो पवनप्रीत सिंह जी गिल जो साढ़े सबका सरपंच सरदार महेंद्र सिंह जी गिल उन्होंने पुत्र उन्होंने भी विशेष तौर से 11,000 रुपए का विशेष सम्मान पैसे दिते साढ़े कमेटी को सो उन्होंने विशेष तौर से मान सम्मान दिया जा रहा है उधर गिदड़बिंदी की टीम आ गई है इंदगढ़ की टीम मेरी बेनती है भी जल्द खिडारी जेडे ग्राउंड आ जाए कालू अपने मान सम्मान लैण लई ग्राउंड आ जाए साडा भी दौले वाली कालू वो आप आवे वीरे साडे हौलदार नरेंद्रजीत सिंह जी कहंदे वो आप आवे मेरी बेनती है कालू साडा वीर आके आप अपने मान सम्मान लै जावे उधर गिदड़बिंदी की टीम इंदगढ़ का पहला सैमीफाइनल मैच खेडा जाना है अज इस कबड्डी कप का रणजीत मेमोरियल यादगारी 26वां कबड्डी का कप खोसे कोटले वालिया हुण मैच तीन बाकी रह गए हैं उस तो बाद गल्लां आउंदे साल ते जाणगियां हुण तू दस भी किन्ना इंतजार होना इस कबड्डी कप लई किन्ने महीने किन्ने घंटे किन्ने दिन किन्ने मिंट ते किन्ने सेकंड इंतजार होना है इस कबड्डी कप का हुण खोसे कोटले वाले ने दसना है इंदगढ़ ते गिदड़बिंदी का सैमीफाइनल मैच खेडा जाएगा गिदड़बिंदी ते इंदगढ़ का मैच खेडा जाना है ਜਿਵੇਂ ਕੋਤਰੀ ਵਾਲੇ ਹਰਦੀਪ ਨੇ ਗੱਲ ਕੀਤੀ ਵੀ ਆਪਾਂ ਅਗਲੇ ਸਾਲ ਇਹ ਧਰਤੀ ਤੇ ਦੁਬਾਰਾ ਇਕੱਠੇ ਹੋਵਾਂਗੇ ਫਿਰ ਅਗਲੇ ਸਾਲ ਰੌਣਕਾਂ ਲੱਗਣਗੀਆਂ ਪਰ ਆਪਾਂ ਨੂੰ ਇੱਕ ਸਾਲ ਇੰਤਜ਼ਾਰ ਕਰਨਾ ਪੈਣਾ ਕਬੱਡੀ ਕੱਪ ਦੇ ਲਈ ਆਪਾਂ 365 ਦਿਨਾਂ ਬਾਅਦ ਦੁਬਾਰਾ ਇਹ ਧਰਤੀ ਤੇ ਮਿਲਾਂਗੇ 12 ਮਹੀਨਿਆਂ ਬਾਅਦ ਦੁਬਾਰਾ ਇਹ ਧਰਤੀ ਤੇ ਮਿਲਾਂਗੇ 52 ਹਫ਼ਤਿਆਂ ਬਾਅਦ ਦੁਬਾਰਾ ਇਹ ਧਰਤੀ ਤੇ ਮਿਲਾਂਗੇ 8760 ਘੰਟਿਆਂ ਬਾਅਦ ਦੁਬਾਰਾ ਇਹ ਧਰਤੀ ਤੇ ਮਿਲਾਂਗੇ 5,25,600 ਮਿੰਟਾਂ ਬਾਅਦ ਦੁਬਾਰਾ ਇਹ ਧਰਤੀ ਤੇ ਮਿਲਾਂਗੇ 3,15,36,000 ਸਕਿੰਟਾਂ ਬਾਅਦ ਦੁਬਾਰਾ ਇਹ ਧਰਤੀ ਤੇ ਮਿਲਾਂਗੇ ਫਿਰ ਅਗਲਾ ਸਾਲ ਆਉਣਾ ਹੈ ਫਿਰ ਰੌਣਕਾਂ ਲੱਗਣਗੀਆਂ ਇਸੇ ਤਰ੍ਹਾਂ ਹੀ ਵੱਡਾ ਕੱਟ ਥੋੜਾ ਕਬੱਡੀ ਦਾ ਤਾੜੀਆਂ ਮਾਰਦੇ ਇੱਕ ਵਾਰੀ ਖੋਸੇ ਕੋਟਲੇ ਵਾਲੇ ਲਈ ਜਿਹਨੇ ਇੰਨੀ ਜਾਣਕਾਰੀ ਦਿੱਤੀ ਹੈ ਵੀ ਆਪਾਂ ਨੂੰ ਇੰਨਾ ਇੰਤਜ਼ਾਰ ਕਰਨਾ ਪੈਣਾ ਹੈ ਬਾਕੀ ਮੇਰੇ ਵੀਰੋ ਇੰਨਾ ਜਿਹੜਾ ਇੰਤਜ਼ਾਰ ਹੋਣਾ ਇਸ ਕਬੱਡੀ ਕੱਪ ਦਾ ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਕਰੇ ਹਾਂਜੀ ਦਿਆਲਾ ਕਪੂਰ ਸਾਬਕਾ ਖਿਡਾਰੀ ਕਬੱਡੀ ਦੇ ਉਹਨਾਂ ਨੇ ਸਾਡੇ ਕਮੇਟੀ ਨੂੰ ਵਿਸ਼ੇਸ਼ ਤੌਰ ਤੇ 1500 ਰੁਪਏ ਦੀ ਮਾਈਕ ਸਹਾਇਤਾ ਦਿੱਤੀ ਹੈ ਸੋ ਉਹਨਾਂ ਦਾ ਵੀ ਕਮੇਟੀ ਵੱਲੋਂ ਨਗਰ ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਦਿਆਲਾ ਕਪੂਰਿਆਲਾ ਸਾਬਕਾ ਖਿਡਾਰੀ ਹੈ ਕਬੱਡੀ ਦੇ ਉਹਨਾਂ ਦਾ ਵਿਸ਼ੇਸ਼ ਤੌਰ ਤੇ ਅਸੀਂ ਕਮੇਟੀ ਵੱਲੋਂ ਕਲੱਬ ਵੱਲੋਂ ਔਰ ਨਗਰ ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹੈਲੋ इंदगढ़ की टीम जल्दी तो जल्दी ग्राउंड जावे प्रधान साहब साडी रिक्वेस्ट है जिनी देर चलो टीम नहीं आउंदियां आपां उनी देर सन्मान कर लेने बाद जो सैमी मैच हो गए उदों टीम रुकणगियां बाकी दे सन्मान आपां उदों कर लवांगे आ मैच पूरे देखण योग मैच है आपां इन्हां दा स्वाद लवांगे साडी बेनती है प्रबंधक खेड क्लब नूं पवनवीर होणां नूं भी जिनी देर चलो टीम नहीं आउंदियां आपां उनी देर एक दो जिहड़े सन्मान रहिंदे उह कर लईए बाकी दे सन्मान बाद दे विच करांगे लै भाई नरेंद्रजीत सिंह कारू आ गया है हुण आपां मान सन्मान उस वीर ते कर दईए आ भी कारू ਨੌਜਵਾਨਾਂ ਇੱਧਰ ਨੂੰ ਤੇਰੇ ਲਈ ਮਾਣ ਪਿਆਰ ਸਾਡੇ ਨਰਿੰਦਰਜੀਤ ਸਿੰਘ ਜੀ ਹੌਲਦਾਰ ਸਾਹਿਬ ਪੰਜਾਬ ਪੁਲਿਸ ਵਾਲੇ ਥਾਣਾ ਗੀਤਵਾਲ ਤੋਂ ਆਪਣੇ ਸਾਥੀਆਂ ਨਾਲ ਪੁੱਜੇ ਹੋਏ ਹੈ ਉਹ ਪਿਆਰ ਇਸ ਕਬੱਡੀ ਦੇ ਖਿਡਾਰੀ ਲਈ ਇੰਦਗੜ ਵਾਲੇ ਬਗੀਚੇ ਨੂੰ ਮੇਰੀ ਬੇਨਤੀ ਹੈ ਵੀ ਜਲਦੀ ਦੇ ਨਾਲ ਉਹ ਵੀਰ ਆਪਣੀ ਟੀਮ ਨੂੰ ਲੈ ਕੇ ਗਰਾਊਂਡ 'ਚ ਆ ਜਾਵੇ ਗੱਲ ਵਾਲਿਆ ਸਵੇਰ ਦੇ ਮੈਚ ਖੇਡੇ ਗਏ ਮੇਰੇ ਵੀਰੋ 8 ਤਰੀਕ ਸੈਦੋਕੇ ਦੇ ਕਬੱਡੀ ਕੱਪ ਦੀ ਹੈ ਬਸ ਥੀਏਟਰ ਦੇ ਬਸ ਯਾਫੀ ਨੂੰ ਫੁੱਲ ਟਰੈਕਟਰ ਦਿੱਤੇ ਜਾਣਗੇ ਮੇਰੇ ਵੀਰੋ 9 ਤਰੀਕ ਸੋਸਰ ਦੇ ਵਿੱਚ ਰੌਣਕਾਂ ਲੱਗਣਗੀਆਂ ਹਾਂਜੀ 9 ਤਰੀਕ ਦੇ ਗਗੜੇ ਵਾਲੇ ਹਾਂਜੀ ਇੱਕ ਮਿੰਟ ਹਾਂਜੀ ਦਿਆਲਾ ਕਪੂਰਿਆਂ ਵਾਲੇ ਜਿਨ੍ਹਾਂ ਨੇ ਸਾਡਾ
कमेटी माइक सहायता दी है, उन्हों का मान सम्मान किया जाना है साडे क्लब वालों नगर पंचायत वालों। बहुत धन्यवाद जी थोड़ा। मेरी बेनती है इंदगढ़ की टीम को जल्दी ना खिलाड़ी जेडे ग्राउंड च आ जाओ। इधर फूलेवाली रेशम के पिंड को साडा वीर हरप्रीत सिंह फूलेवाली आ, पंजाब पुलिस के मुलाजम वीर साडे वह भी पुजे हुए, आप धन्यवाद करते हैं सत्कार करते हैं वीर के। इंदगढ़ की टीम जल्दी ना ग्राउंड च आए, इंदगढ़ की टीम जल्दी ना ग्राउंड च आए। जे खेडी होने कबड्डी दुद्ध ठहरी नहीं पाई का तो माघ की ठंड में छड़ना पैंता निगर जाइगा, जे ठंड की धुप्पा की सहनी पैंती मार मित्रो बनना सौखा नहीं। कबड्डी का स्टार मित्रो, कबड्डी का स्टार मित्रो, लंगियाने वाला अवतार माणुके वाला काबल धूड़कोट का जैला साडे वीर पंजाब लाइव डॉट कॉम के जरिए जुड़े हुए हैं, इन्हों मैचों का आनंद माण रहे हैं। आप धन्यवाद करते हैं। लो टीम इंदगढ़ में भी आ गई है तो मैच गिद्दड़बिंडी का पहला सैमी खेडा जाना है, उसके बाद कोट करोड़ मैनू लगता भी मैच जोड़ा माले का होगा, कोट करोड़ के माले का मैच होगा। उधर कोरा हांगकांग टोली भाई वाला नीटे संघे होनी बब्बू संघे होने की वैबसाइट पंजाब लाइव वन डॉट कॉम के जरिए अज का कबड्डी का कप लाइव किया जा रहा है। 10 तरीक में आप गगड़े के इकट्ठे होवे तो गगड़े का कबड्डी कप ही कहते पंजाब लाइव वन डॉट कॉम से लाइव होगा। गगड़े के 10 तरीक में गल कर लगियां गल खेड कबड्डी की, जीरे वाले जगतार उन्होंने साउंड से गल्ला हो 10 तरीक गगड़े वाले कोलू होना का पिंड सदे दे रहे हैं। गुरमीत सरपंच होनी फौजी गगड़े होनी सदे दे रहे हैं मेरे वीर 10 तरीक को गगड़े की धरती के रौनक लगनगिया। इंदगढ़ से मैच जोड़ा इस समय गिद्दड़बिंडी का, गिद्दड़बिंडी से इंदगढ़ की टीम का मैच बहुत जल्दी शुरू हो जा रहा खेड ग्राउंड। उधर पंजाब के कबड्डी कपा भी हीरो साउंड जगतार की साउंड वेलकम साउंड उन्होंने वीर का विशेष तौर पर धन्यवाद है। मैच भी जल्दी शुरू करवा दी आप गीते वीर गल कहते डीजे का भी कोकरी वाले वाला प्रबंध है, आप उस वीर का धन्यवाद करते हैं। बग्गी वाला का भाणजा सेवक इतने स्टेज के कोले आ जाए, मेरी बेनती है सारे सत्कारयोग वीर इधर सरदार दयाल सिंह जी कबड्डी खिलाड़ी प्यार ना दयाला कहते हैं, दयाला कपूरिया वाला पुराना कबड्डी का स्टार भी पूजा आप धन्यवाद करते हैं। लै भी पवन भाई जस्से भाई आ मैच देखने वाले हैं, हुण आप मैचों का आनंद माणांगे। गिद्दड़बिंडी के इंदगढ़ का पहला सैमी मैच, दूजा सैमी मैच कोट करोड़ ते माले का 15.5 ते 16 नंबर, 15.5 12 ते 13 13 पॉइंट इस मैच के, 12 ते 13 पॉइंट इस मैच के। खेड कबड्डी के मैदान के मेरे वीर आप जिनी भी रब रूपी संगत बैठी है सारे सत्कार के योग वीर के धन्यवाद करते हैं। भाई नैब गिल जी यूएसए वाले, बूटा सिंह जी आस्ट्रेलिया, साडे राजू भाई होनी, साडे अमरजीत सिंह जी सरपंच होनी, साडे वीर पवन होनी गीते होनी सारे वीर की प्रबंध खेड क्लब का 15 ते 16 नंबर हो गए जी इस मैच। प्रबंधक कमेटी का फैसला है 15.5 ते 16 नंबर हो गए इस खेड मेरे वीर मैच के। जल्दी के नाल मैच शुरू कर दो कृपा करके, साड़ी बेनती है जल्दी तो जल्दी मैच जरा शुरू करवा दिता जाए। अभी फिर तो प्रबंधक वीर वालों धन्यवाद करते हैं जो साडे दादी वीर है, साडे सहयोगी वीर है, सच्चे पातशाह सारे को लंबी उम्र बख्शे, दिन दुगनी ते रात चौगनी तरक्की देवे। खोसे कोटले वाले टीम भी जिहड़ियां नोट कर लैण, गिद्दड़बिंडी ते इंदगढ़ भी नोट कर लैण दोनों टीम भी, जेड़े बेस्ट एटर के बेस्ट याफी कटे जाने नकद राशि नकद पैसे दिते जाणगे। कोट करोड़ वाले सैमी के फाइनल के दोनों के पॉइंट जेड़े काउंट हो गए, यह टीम नोट कर लैण। सैमी के फाइनल दो मैचों के जेड़े बेस्ट एटर के बेस्ट
सियासी कटे जाएंगे भावे टीम हारती भी है उस भी निकल सकता प्लेयर खिलाड़ी जेने नोट कर लैन उधर सीप गरेवाल साडा वीर वो कहते नदी मार्च भजी आ रही है खोसे कोटले वाले इस साल कबड्डी का कप होगा अकैडमिया के मैच करवाए जाएंगे कटोरियाती मार्च में सदे है इधर टीम गिद्दड़ बिंडी की लहने वाले पासे चढ़ते वाले पासे टीम इंदगढ़ की चढ़ते वाले पासे टीम इंदगढ़ की इंदगढ़ पिंड कहते धरने का पिंड रेशम का पिंड बगीचे का पिंड मेरे वीर सोने वर्गे स्टार खिलाड़ी इस धरती ने पैदा किए हैं स्टार कबड्डी के खिलाड़ी इस धरती ने पैदा किए हैं बाबे फकरा की धरती है ग्यारहवीं वाली सच्ची सरकार की धरती है आ कहते सामने नौजवान गभरू जेरे मेरे वीर मुंडियाने वाला गभरू कौकिया वाला हरदीप सिंह कबड्डी पा रहा है देखो सच्चे पातशाह वाहिगुरु की मेहर जवानी सामी हुई है पर खोसे कोटले वाला उम्र मर न मुंडे की 18 साल उम्र बनती है इस खिलाड़ी की 18 साल उम्र बनती है हम तू दसी भी किन्ने दिन उम्र होगी इस मुंडे की कौकिया वाला हरदीप कबड्डी पा के पॉइंट लेके बैठे 18 साल उम्र कुल मिला के दिन लै भी सीप देख लै 6,570 दिन बनते हैं जी 18 साल उम्र 6,570 दिन बनते हैं इधर देखो नौजवान कौन गगड़े वाला हरविंदर सिंह गोलू कबड्डी बोर्ड के लिए बढ़िया होया चार जाती है चारा दिन जो देखता कि भी कौन जफा ला के बल्ले बल्ले करवावेगा अपनी टीम के लिए तौरा गाल पिंड का हंता कहने कनेडा ने बहुत तगड़ा खेड आया लो गोलू की पाई हुई कबड्डी उधर देखो सामने की हुई ट्राई मुंडे ने लो लगता जोर इधर प्रीत स्टूडियो के कैमरे फोक्स उधर पंजाब लाइव बंद चली जाती है इधर जगतार की साउंड पूरी बल्ले बल्ले है गेंद मैदान के लाइटा भगते वाले इधर वेखो सामने लवी का कहते गिद्दड़ बिंडी पिंड है खेड कबड्डी के मैदान उधर बिल्ला बलजीत सिंह गगड़े वाला दूजे पासे कमाल सिंह गिल रूपा ते शिंदर चार जाफियां इंदगढ़ की धरती दे हुण फूले वाले दे रेशम की बिसल तिना पिंडा वाले देव दे नाल मिलके वजनी है देव दयालपुरे वाला देव रामू वाले वाला देव कहने साडा वीर मेरे वीर कोठे गुरु वाला इधर लियाकत अली गालब रण सिंह की धरती का बिल्ला तोड़ना कीता दाते दा बीड़ी मंब ते सेबी कबड्डी दे स्टार अंपायर पुजे होए है इधर वेखो इंदगढ़ की धरती का नरेंद्र कबड्डी पाउंदा होया गालब दे कौड़े ने पुट्ठी पाली है पुट्ठी पाली है भई हुई कबड्डी बज गई कैंची लागिया जोर पॉइंट जाफी का पॉइंट जाफी का कोट करोड़ के माले नूं मेरी बेनती है भी जल्द टीम जी ग्राउंड जा जाड़ कोट करोड़ के माले दी टीम जल्द ग्राउंड जा जाड़ हरदीप कौंकिया वाला जिले लुधियाने वाला गभरू कबड्डी पा रहा है कि जोरों अज जोर टकराउणगे माड़े तेलों माड़े देख देख घबराउणगे सोने रंगा कप अज जाऊ घरे उन्हां दे मित्रों जो दिलों दे दलेर होणगे कोकरी वाला भी बोल बोलूगा करारे जो मित्रों शेरों के मूहे शेर होणगे उसे कोटले वाला भी बोल बोलूगा करारे जो मित्रों शेरों के मूहे शेर होणगे हाले दे दर्शक भीरो फाइनल मैच खेडिया जाना बाकी है फाइनल मैच के पता लगता है भी किहदियां बाहां दे विच दम कम है किन्हां ने बूड़ियां चुगी है किन्हां ने कड़प कड़प दोतियां दे ड्रमां दे विच सुट्टे है इत्थे फाइनल मैच के पता लगना है कि फायदा मित्रों घर विच बन्नियां मंजां 40 तौका तौका लै जांदी गड्डी तड़के आखण 40 आखण वाली गल दिल्ली जाण दी करदा बगाने पुत टप्पण ना देण मोहाली कर खाड़ा पैंदा है कौडी खेडणी नहीं सुखावी कर खाड़ा पैंदा है खोसे कोटले वाला गगड़े वाले अपने पुत के तुन तुन के कबड्डी भरी है तुन तुन के कबड्डी भरी है पॉइंट एडर का लवी गिद्दड़ बिंडी वाला कबड्डी पा रहा है उधर इकबाल सिंह गिल इंदगढ़ वाला ट्राई करता इंदगढ़ वाला ट्राई करता मनना पैना पॉइंट गिद्दड़ बिंडी वाले लवी का पॉइंट रेडर का कोट करोड़ के माले दी टीम जल्द ग्राउंड आ जा कोट करोड़ के माले दी टीम जल्द खेल के मैदान के आ जा सैमी के फाइनल के सियासी खेले जाने हैं सैमी के फाइनल के मैचों के बेस्ट रेडर के बेस्ट सियासी खेले जाएंगे इधर साढ़े भी रोंदी होनी गुगू सरपंच होनी दाते वाले 21 तरीक ने सदे दे रहे हैं 21 तरीक ने सदे दे रहे हैं जेतू टीम के लिए 200 रुपया
ਗੁੱਗੂ ਸਰਪੰਚ ਜੀ ਉਹਨਾਂ ਨੇ ਅਸੀਂ ਦੇਵਾਂਗੇ ਜਿਹੜੀ ਵੀ ਟੀਮ ਇਸ ਮੈਚ ਤੋਂ ਜਿੱਤਦੀ ਹੈ। ਗੁਰਿੰਦਰ ਸਿੰਘ ਗੁੱਗੂ ਸਰਪੰਚ ਦਾਤੇ ਵਾਲਾ ਸਾਡਾ ਯਾਰ ਉਹ ਕਹਿੰਦਾ ਵੀ ਜੇਤੂ ਟੀਮ ਲਈ 200 ਰੁਪਏ ਦੇ ਮਾਨ ਸਨਮਾਨ ਹੋਣਗੇ। ਰਿੰਪੀ ਦਾਤੇ ਵਾਲਾ ਸਾਡਾ ਵੀਰ 21 ਤਰੀਕ ਦੇ ਸੱਦੇ ਵੀ ਦੇ ਇੱਧਰ ਦੱਸੀ ਕੋਟ ਕਰੋੜੀਆ ਪੁਆਇੰਟ ਕਿਹਦਾ ਸੀ, ਪਹਿਲਾ ਪੁਆਇੰਟ ਕਿਹਦਾ ਸੀ, ਪੁਆਇੰਟ ਜਾਫੀ ਦਾ ਕਬੱਡੀ ਕਿਉਂਕਿ ਮਾਰੇ ਹਰਦੀਪ ਦੀ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਕਿ ਚੋਪੜਾ ਨੂੰ ਨਸ਼ਿਆਂ ਤੋਂ ਕਰਦੀ ਹੈ ਦੂਰ, ਚੜ੍ਹਦੀ ਜਵਾਨੀ ਨੂੰ ਤੂੰ ਵੱਖਰਾ ਸਰੂਰ, ਹੱਥ ਲਾ ਕੇ ਇੱਧਰ ਕੋਈ ਆਵੇ ਸ਼ੋਕਦਾ, ਜਾਫੀ ਢੇਰੀਆਂ ਦੇ ਜਾ ਕੇ ਲੈਂਦੇ ਭਾਅ ਦੀ ਕਬੱਡੀ ਹੈ, ਹੱਲੇ ਨੀ ਕਬੱਡੀ ਹੈ ਤੇ ਵਾਹ ਦੀ ਕਬੱਡੀ ਹੈ, ਦੇਖ ਕੇ ਸਵਾਦ ਗਿਆ ਆਹ ਦੀ ਕਬੱਡੀ ਹੈ। ਇੱਧਰ ਇਕਬਾਲ ਗਿੱਲ ਲਾ ਤਕੜਾ ਜਾਫਾ ਪੁਆਇੰਟ ਜੋੜਦਾ, ਜਿਵੇਂ ਅੱਜ ਇੱਥੇ ਰੌਲਦਾ 29 ਤਰੀਕ ਨੂੰ ਕਹਿੰਦੇ ਕਪੂਰਿਆਂ ਦੇ ਵਿੱਚ 29 ਬਾਰ ਜਰੂਰ ਰੌਲ ਕਹਦੇ। ਉੱਧਰ ਗੁੱਗੂ ਸਰਪੰਚ ਚੋੜੀ ਦਾਤੇ ਪਿੰਡ ਵਾਲੇ ਪਿੰਡ ਚੜਾਵਾ ਮੁਬਾਰਕਬਾਦ ਹੈ ਪੂਰੀ ਪ੍ਰਬੰਧ ਕਮੇਟੀ ਨੂੰ, ਮੁਬਾਰਕਬਾਦ ਹੈ। ਕਬੱਡੀ ਕੋਲੋਂ ਵੀ ਪੈਂਦੀ ਹੈ ਤੇ ਬੇਬੀ ਆ ਦੁਨੀਆ ਤੇ ਖਾਧੀਆਂ ਖੁਰਾਕਾਂ ਦੇ ਫੁੱਲ ਤੋੜਦੇ ਪਿਛਲੇ ਰਿਕਾਰਡ ਅੱਜ ਸਾਰੇ ਤੋੜਦੇ ਤੁਰਨਾ ਹੈ ਮੋਰਾਂ ਵਾਲੀ ਸਾਹਮਣੇ ਪਿਆ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ, ਲਾ ਕੇ ਡੋਲਿਆ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ, ਅੱਜ ਉਹ ਸਾਹਮਣੇ ਪਏ ਕੱਪ ਕਿਹਨੇ ਚੁੰਮਣੇ ਆ, ਇਹ ਤਾਂ ਕਹਿੰਦਾ ਸਮੇਂ ਦੇ ਨਾਲ ਹੋ ਜਾਣਾ ਹੈ। ਉੱਧਰ ਗਿੱਦੜ ਵਿੰਡੀ ਵਾਲਾ ਲਵੀ ਇਸ ਵੇਲੇ ਕਬੱਡੀ ਪਾ ਰਿਹਾ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ। ਹੁਣ ਵੇਖੋ ਚਾਰ ਜਾਫੀ, ਖਗੜੇ ਦੀ ਧਰਤੀ ਦਾ ਬਿੱਲਾ ਕਿ ਕਿਰੋਟੀ ਦਾ ਜਾਫੀ ਹੈ, ਲੋਕੋ ਖਗੜੇ ਪਿੰਡ ਦਾ ਬਿੱਲਾ ਸਮੇਂ ਦਾ ਛੋਟੀ ਮਾਂ ਰਣਜੀਤ ਮੈਮੋਰੀਅਲ ਯਾਦਗਾਰੀ ਕਬੱਡੀ ਦਾ ਕੱਪ ਆਪਣੇ ਵਾਲਾ ਨਿੱਕਾ ਰੱਜੀ ਵਾਲੇ ਦਾ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ। ਵੇਖੋ ਹੁਣ ਕਹਿੰਦੇ ਚਾਰ ਜਾਫੀ ਜੱਸਾ ਹੰਤਾ ਤੌਰਾ ਤੇ ਦਵਿੰਦਰ, ਚਾਰੇ ਕਹਿੰਦੇ ਸਰਕਾਰੀ ਸਕੂਲ ਦੇ ਹਮਲਿਆਂ ਵਰਗੇ ਹੈ, ਮੇਰੇ ਵੀਰ ਟਾਟਾ ਦੇ ਗਾਜਰਾਂ ਵਰਗੇ ਹੈ ਚਾਰ ਜਾਫੀ। ਤੇ ਪੁਆਇੰਟ ਇਸ ਸਮੇਂ ਇੰਦਗੜੀ ਨਰਿੰਦਰ ਸਿੰਘ ਦਾ, ਪੁਆਇੰਟ ਇਸ ਸਮੇਂ ਇੰਦਗੜੀ ਨਰਿੰਦਰ ਸਿੰਘ ਦਾ। ਰਾਮ ਸਿੰਘ ਜੀ ਤਾਰਾਪੁਰ ਵਾਲੇ ਕਨੇਡਾ ਵਾਲੇ ਗਗੜੇ ਵਾਲੇ ਬਿੱਲੇ ਲਈ 100 ਰੁਪਇਆ ਭੇਜ ਰਹੇ ਹੈ, ਆਪਾਂ ਧੰਨਵਾਦ ਕਰਦੇ ਸਾਡੇ ਅਗਲੇ ਮੈਚ ਦੇ ਪਲੇਅਰਾਂ ਨੂੰ ਮੇਰੀ ਬੇਨਤੀ ਆ ਵੀ ਜਲਦੀ ਤੋਂ ਜਲਦੀ ਕੋਟ ਕਰੋੜ ਤੇ ਕੋਟ ਕਰੋੜ ਦੀ ਟੀਮ ਨੂੰ ਬੇਨਤੀ ਆ ਵੀ ਕੋਟ ਕਰੋੜ ਦੀ ਟੀਮ ਜਲਦੀ ਤੋਂ ਜਲਦੀ ਪੁੱਜ ਜਾਵੇ ਖੇਡ ਮੈਦਾਨ ਦੇ ਵਿੱਚ। ਫੋਟੋਗ੍ਰਾਫਰ ਵੀਰ ਉਹ ਲਾਗੇ ਪੁੱਜੇ ਸਟੇਜ ਦੇ, ਫੋਟੋਗ੍ਰਾਫਰ ਵੀਰ ਬਿੱਲੇ ਬਾਈ ਗਿੱਦੜ ਬਿੰਡੀ ਦਾ ਮੈਚ ਸੀ ਇਹਦਾ ਦੂਸਰਾ, ਗਿੱਦੜ ਬਿੰਡੀ ਦੇ ਕੋਟ ਕਰੋੜ ਦੀ ਇਹ ਟੀਮ ਨੂੰ ਸਾਡੀ ਮਾਲਾ ਤੇ ਕੋਟ ਕਰੋੜ ਉਹ ਟੀਮਾਂ ਗਰਾਊਂਡ ਤੇ ਪਹੁੰਚੀਆਂ, ਮਾਲਾ ਤੇ ਕੋਟ ਕਰੋੜ ਦੋਨੇ ਟੀਮਾਂ ਨੂੰ ਮੇਰੀ ਬੇਨਤੀ, ਮਾਲਾ ਤੇ ਕੋਟ ਕਰੋੜ ਟੀਮਾਂ ਜਲਦੀ ਪਹੁੰਚੀਆਂ ਖੇਡ ਮੈਦਾਨ ਦੇ ਵਿੱਚ। ਨਿੰਦੂ ਇੰਦਗੜੀਆ ਕਬੱਡੀ ਬੋਰਡ ਦੀ ਤਿਆਰੀ ਕਰਦਾ ਹਰਦੇਵ ਰਾਜਾ, ਉਹ ਬਹੁਤ ਸਾਰਾ ਮਾਣ ਪਿਆਰ ਬੋਲਾਂ ਤੋਂ ਖੁਸ਼ ਹੋ ਕੇ ਭੇਜ ਰਹੇ ਹੈ, ਆਪਾਂ ਧੰਨਵਾਦ ਕਰਦੇ ਹਾਂ। ਉੱਧਰ ਕਹਿੰਦੇ ਇੰਦਗੜ ਦੀ ਧਰਤੀ ਦਾ ਨਰਿੰਦਰ ਸਿੰਘ ਨਿੰਦੂ ਕਬੱਡੀ ਪਾ ਰਿਹਾ ਹੈ, ਨੈਬ ਗਿੱਲ ਹੋਣੀ ਸਾਡੇ ਵੀ ਸੀਪ ਗਰੇਵਾਲ ਉਹਨਾਂ ਦੇ ਕਮਲਦੀਪ ਗਰੇਵਾਲ ਦੇ ਮਾਮਾ ਜੀ ਹੈ, ਵੱਡੀਆਂ ਰਿਸ਼ਤੇਦਾਰੀਆਂ ਗੂੜੀਆਂ ਰਿਸ਼ਤੇਦਾਰੀਆਂ। ਦੇਖੋ ਦਵਿੰਦਰ ਨੇ ਗਿੱਟੇ ਫੜੇ ਹੋਏ ਹੈ, ਹੁਣ ਕਹਿੰਦੇ ਲੱਕ ਫੜਿਆ ਗਿਆ, ਜਿਵੇਂ ਸਿਆਣੇ ਕਹਿੰਦੇ ਆ ਅਮਲੀ ਭਾਇਆ ਮਾੜਾ ਤੇ ਲੱਕ ਫੜਾਇਆ ਮਾੜਾ, ਇਹ ਦੋਨੇ ਕੰਮ ਜਿਹੜੇ ਮਾੜੇ ਹੈ। ਰਾਮ ਸਿੰਘ ਜੀ ਤਾਰਾਪੁਰ ਵਾਲੇ ਕਨੇਡਾ ਵਾਲੇ ਉਹ ਕਹਿੰਦੇ ਤਿੰਨੇ ਜੱਫੇ ਬਿੱਲਾ ਲਾਵੇਗਾ ਆਪਾਂ ਹਰ ਇੱਕ ਪੁਆਇੰਟ ਦਾ 100 ਰੁਪਇਆ ਦੇਵਾਂਗੇ। ਉੱਧਰ ਗੁੱਗੂ ਸਰਪੰਚ ਕਹਿੰਦਾ ਜੇਤੂ ਟੀਮ ਲਈ 200 ਰੁਪਇਆ ਮੈਂ ਦੇਵਾਂਗਾ, ਕਿਉਂਕਿ ਵਾਲਾ ਹਰਦੀਪ ਸਿੰਘ ਉਸ ਸਮੇਂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਕਿ ਸ਼ੀਸ਼ੇ ਮੂਹਰੇ ਛਾਤੀ ਦਾ ਹਰੇਕ ਬਣਦਾ, ਦਾਰੂ ਸਿੰਘ ਘਰ ਚ ਹਰੇਕ ਬਣਦਾ, ਗਰਾਊਂਡ ਵਿੱਚ ਵੀ ਪੈਂਦਾ ਜਦੋਂ ਵਾਹ ਜੋਧਿਆ ਲੈਂਦੇ ਪਗਾਨੇ ਪੁੱਤਰ ਧਾ ਜੋਧਿਆ, ਚਾਹੀਦੀ ਸਲਾਹ ਦੀ ਹੱਡੀ ਲੰਘੇ ਆ ਰਹੀ ਆ, ਸੌਖੀ ਨਹੀਂ ਉਹ ਖੇਡਣੀ ਕਬੱਡੀ ਲੰਘੇ ਆ ਰਹੀ ਆ, ਸੌਖੀ ਨਹੀਂ ਉਹ ਖੇਡਣੀ ਕਬੱਡੀ ਲੰਘੇ ਆ ਰਹੀ ਆ। ਇੱਧਰ ਨੈਬ ਸਿੰਘ ਦੀ ਗਿੱਲ ਯੂਐਸਏ ਬਾਰੇ ਕਮਲ ਤੇ ਸੀਪ ਦੇ ਮਾਮਾ ਜੀ ਉਹ ਕਹਿੰਦੇ ਜੇਤੂ ਟੀਮ ਲਈ ਆਪਣੇ ਵੱਲੋਂ ਵੀ 500 ਰੁਪਇਆ ਹੈ, ਜੇਤੂ ਟੀਮ ਲਈ ਆਪਣੇ ਵੱਲੋਂ ਵੀ 500 ਰੁਪਇਆ ਹੈ, 100 ਰੁਪਇਆ ਮੇਰੇ ਬੋਲਰ ਤੋਂ ਖੁਸ਼ ਹੋ ਗਏ ਤੇ 100 ਰੁਪਇਆ ਅਮਰੀਕ ਖੋਸੇ ਕੋਲੇ ਲਈ, 200 ਰੁਪਇਆ ਗੁੱਗੂ ਸਰਪੰਚ ਜੀ ਦਾਤੇ ਵਾਲੇ ਉਹ ਭੇਜ ਰਹੇ ਹੈ, 200 ਰੁਪਇਆ ਦਾਤੇ ਵਾਲੇ ਗੁੱਗੂ ਸਰਪੰਚ ਜੀ ਉਹ ਭੇਜ ਰਹੇ ਹੈ, ਵੱਡਾ ਧੰਨਵਾਦ ਹੈ, ਵੱਡਾ ਪਿਆਰ ਹੈ ਦਵਿੰਦਰ ਗਿੱਦੜ ਬਿੰਡੀ ਵਾਲਾ। ਤੇ ਦੂਜੇ ਪਾਸੇ ਗਗੜੇ ਵਾਲੇ ਫੌਜੀ ਦਾ ਮੁੰਡਾ, ਗਗੜੇ ਵਾਲੇ ਫੌਜੀ ਦਾ ਮੁੰਡਾ ਖੋਸੇ ਕੋਟਲੇ ਵਾਲਿਆ, ਕੋਕਰੀ ਨਾਨਕੇ ਹੈ ਗਗੜੇ ਵਾਲੇ ਗੋਲੂ ਦੇ, ਕੋਕਰੀ ਨਾਨਕੇ ਹੈ ਗਗੜੇ ਵਾਲੇ ਗੋਲੂ ਦੇ। ਪੁਆਇੰਟ ਕਹਿੰਦੇ ਰੇਡਰ ਦਾ, ਪੁਆਇੰਟ ਦਾ ਲਵੀ ਗਿੱਦੜ ਬਿੰਡੀ ਵਾਲਾ ਇਸ ਸਮੇਂ ਕਬੱਡੀ ਪਾ ਰਿਹਾ, ਉੱਧਰ ਜੇਤੂ ਟੀਮ ਲਈ 500 ਰੁਪਇਆ ਕਮਲ ਤੇ ਸੀਪ ਦੇ ਮਾਮਾ
ਜੀ ਨੈਬ ਸਿੰਘ ਜੀ ਗਿੱਲ ਯੂਐਸਏ ਵਾਲਿਆਂ ਵੱਲੋਂ ਬਾਹਰ ਆ ਚੁੱਕਿਆ ਹੈ। ਉੱਧਰ ਜਾਫੀ ਕੌਣ ਹੈ? ਇਹ ਕਹਿੰਦੇ ਗਗੜੇ ਵਾਲਾ ਬਲਜੀਤ ਸਿੰਘ ਬਿੱਲਾ, ਗਗੜੇ ਵਾਲਾ ਬਲਜੀਤ ਸਿੰਘ ਬਿੱਲਾ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਫੜਾ ਫੱਟ ਵੱਜਦੀ ਕਹਿੰਦੀ ਛੁੱਟਦੀ ਕਹਿੰਦੀ ਪੁਆਇੰਟ ਖੇਡਣ ਬਿੱਟੀ ਵਾਲੇ ਲਵੀ ਦਾ ਪੁਆਇੰਟ ਰੇਡਰ ਦਾ ਇੰਦਗੜ੍ਹ ਦੀ ਧਰਤੀ ਦਾ ਨਰਿੰਦਰ ਸਿੰਘ ਨਿੰਦੋ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਕਿ ਨੈੱਟ ਤੇ ਵੀ ਬੜਾ ਹੈ ਕਬੱਡੀ ਦਾ ਕਰੇਜ, ਫੇਸਬੁੱਕ ਤੇ ਵੀ ਤੇਰੇ ਚੱਲਦੇ ਨੇ ਪੇਜ, ਇਹਨੂੰ ਕਿੰਨੇ ਲਾਈਕ ਨੇ ਕਮੈਂਟ ਮਿਲਦੇ ਲੋਕ ਕਬੱਡੀ ਕੰਮ ਦੇ ਲਈ। ਉਧਰ ਨਿਰਦੂ ਇੰਦਗੜ੍ਹੀਆ ਬਹੁਤ ਤਕੜੇ ਪੁਆਇੰਟ ਦਾ ਵਾਧਾ ਕਰਦਾ ਆਪਣੀ ਟੀਮ ਦੇ ਲਈ, ਚੱਲ ਵੀ ਕੌਕਿਆਂ ਵਾਲਿਆਂ ਨਾਲ ਹੀ ਕਬੱਡੀ ਲਈ ਵਾਧਾ। ਜਿਵੇਂ ਕਹਿੰਦੇ ਮੋਗੇ ਜ਼ਿਲ੍ਹੇ ਦਾ ਸਭ ਤੋਂ ਵੱਧ ਆਬਾਦੀ ਵਾਲਾ ਪਿੰਡ ਦੌਧਰ ਹੈ ਤੇ ਲੁਧਿਆਣੇ ਵੱਧ ਆਬਾਦੀ ਵਾਲਾ ਪਿੰਡ ਕੌਕੇ ਕਲਾ ਹੈ ਤੇ ਪੰਜਾਬ ਦਾ ਸਭ ਤੋਂ ਵੱਡਾ ਜ਼ਿਲ੍ਹਾ ਵੀ ਲੁਧਿਆਣਾ ਹੀ ਹੈ। ਬੇਸ਼ੱਕ ਪਹਿਲਾਂ ਅੰਮ੍ਰਿਤਸਰ ਰਿਹਾ ਪਰ ਹੁਣ ਲੁਧਿਆਣੇ ਦੀ ਆਬਾਦੀ ਜ਼ਿਆਦਾ ਹੈ ਕਿ ਬੇਕਾਬੂ ਦੀ ਭੀੜ ਹੈ ਉੱਥੇ ਬੇਕਾਬੂ ਹੀ ਲਾਣਾ। ਲੁਧਿਆਣੇ ਦਾ ਨਾਂ ਬਦਲ ਕੇ ਰੱਖ ਦਿਓ ਆਟੋ ਖਾਨਾ, ਹਰ ਮੋੜ ਤੇ ਠੇਕਾ ਉੱਥੇ ਹਰ ਮੋੜ ਤੇ ਥਾਣਾ, ਨਾ ਚਾਹੁੰਦਾ ਬੰਦਾ ਵੀ ਕਹਿੰਦਾ ਪੀ ਕੇ ਜਾਣਾ, ਲੰਘਦੀ ਵੜਦੀ ਤੂੰ ਵੀ ਪਿੰਡ ਵਿੱਚ ਗਾਵੇ ਉੱਤਰ ਜਾਣਾ ਕਿ ਚਿੱਬੜਾ ਵੀ ਚੱਡਣੀ ਦਾ ਦੁਪਹਿਰ ਦਾ ਖਾਣਾ ਗਗੜੇ ਵਾਲੇ ਫੌਜੀ ਦਾ ਪੁੱਤ ਕਬੱਡੀ ਪਾ ਰਿਹਾ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ। ਉੱਧਰ ਨੈਬ ਜਲਦੀ ਯੂਐਸਏ ਵਾਲੇ ਕਪੂਰਿਆਂ ਵਾਲੇ ਸੀਪ ਉਹਨਾਂ ਦੇ ਮਾਮਾ ਦੀ ਤੇ ਖੋਸੇ ਕੋਟਲੇ ਵਾਲਾ ਕਪੂਰੇ ਪਿੰਡ ਕਹਿੰਦੇ ਲੰਗਿਆਂ ਵਾਲੇ ਯੋਧੇ ਦੇ ਸਹੁਰਿਆਂ ਦਾ ਪਿੰਡ ਹੈ। ਕਪੂਰੇ ਪਿੰਡ ਕਹਿੰਦੇ ਲੰਗਿਆਂ ਵਾਲੇ ਯੋਧੇ ਦੇ ਸਹੁਰਿਆਂ ਦਾ ਪਿੰਡ ਹੈ। ਇੱਧਰ ਕਾਲਾ ਸਾਡਾ ਵੀਰ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਆਦਰ ਸਤਿਕਾਰ ਭੇਜ ਰਿਹਾ ਹੈ, ਕਾਲਾ ਕਬੱਡੀ ਖਿਡਾਰੀ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਆਦਰ ਸਤਿਕਾਰ ਭੇਜ ਰਿਹਾ ਹੈ। ਪੁਆਇੰਟ ਇੱਧਰ ਦਾ ਕਬੱਡੀ ਕੌਂਕਿਆਂ ਵਾਲੇ ਹਰਦੀਪ ਜੀ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਪੱਪਈ ਹੋਈ ਕਬੱਡੀ ਹੈ ਕਿ ਪਹਿਲਾਂ ਖੇਡ ਸੀ ਪੰਜਾਬੀਆਂ ਦੀ ਘੋਲ ਸੋਚੀ ਪੱਕੀ, ਪਹਿਲਾਂ ਖੇਡ ਸੀ ਪੰਜਾਬੀਆਂ ਦੀ ਘੋਲ ਸੋਚੀ ਪੱਕੀ, ਜੰਮੀ ਉਹਨੇ ਜੋ ਕਬੱਡੀ ਬੜੀ ਕਰ ਗਈ ਤਰੱਕੀ, ਉਹ ਜਾਂਦੇ ਰਹਿਣ ਪਾਈ ਜਿੰਨਾ ਕਾਹਦੇ ਦੀ ਕੱਢੀ, ਕਾਹਦਾ ਯੋਧਿਆ ਪੰਜਾਬੀ ਜਿਹਨੇ ਖੇਡੀ ਦੀ ਕਬੱਡੀ, ਕਾਹਦਾ ਯੋਧਿਆ ਪੰਜਾਬੀ ਜਿਹਨੇ ਖੇਡੀ ਦੀ ਕਬੱਡੀ। ਇੱਧਰ ਤਾਂ ਸਾਡਾ ਵੀਰ ਕਿਉਂਕਿ ਕਬੱਡੀ ਸਵੇਰੇ ਦੀ ਖੇਡੀ ਆਪਣੇ ਸਮੇਂ ਦੇ ਵਿੱਚ ਉਸ ਵੀਰ ਦਾ ਵੀ ਧੰਨਵਾਦ ਹੈ ਕਿਉਂਕਿ ਜੋੜੀ ਪ੍ਰਸਿੱਧ ਰਹੀ। ਨੌਜਵਾਨ ਕਹਿੰਦੇ ਵੀ ਕਪੂਰਿਆਂ ਦੇ ਪ੍ਰੇਮ ਵਰਗਿਆਂ ਦੇ ਨਾਲ, ਰਾਜੇ ਵਰਗਿਆਂ ਦੇ ਨਾਲ, ਜੱਗੇ ਵਰਗਿਆਂ ਦੇ ਨਾਲ ਬੱਲੇ ਬੱਲੇ ਕਰਵਾਈ ਪਾਲਾ ਸਾਡਾ ਵੀਰ, ਬਹੁਤ ਵੱਡਾ ਪਿਆਰ। ਉਧਰ ਕਹਿੰਦੇ ਪ੍ਰਮੋਟਰਾਂ ਵੀ ਦੁਨੀਆਂ ਦੇ ਵਿੱਚ ਦਾਰਾਪੁਰ ਦੇ ਰਾਜ ਦਾ ਵੱਡਾ ਨਾਮ ਹੈ, ਉਹ ਕਹਿੰਦਾ ਵੀ ਬਿੱਲਾ ਜਿੰਨੇ ਜੱਥੇ ਲਾਵੇਗਾ ਆਪਾਂ ਉਹਨੇ 100-100 ਰੁਪਏ ਦੇਵਾਂਗੇ। ਬਿੱਲਿਆ ਦਿਲ ਆ ਗਿਆ ਤੇਰੇ ਤੇ, ਕਿ ਦਿਲ ਆ ਗਿਆ ਤੇਰੇ ਤੇ, ਲੱਖ 1.25 ਲੱਖ ਸ਼ਰਤ ਤੇ ਲਾ ਦਿਆਂਗੇ ਜੇ ਦਿਲ ਆ ਗਿਆ ਤੇਰੇ ਤੇ। ਚੱਲ ਵੀ ਬਿੰਦੂ ਪਾ ਵੀ ਕਬੱਡੀ ਨੌਜਵਾਨ, ਇੱਧਰ ਦੇਖੋ ਕਾਲਾ ਪਿੰਡ ਦਾ ਕੌੜਾ ਟਰਾਈ ਕਰਦਾ ਪਰ ਪੁਆਇੰਟ ਰੇਡਰ ਦਾ ਬਿੰਦੂ ਇੰਦਗੜ੍ਹੀਆ ਬਹੁਤ ਤਕੜੇ ਪੁਆਇੰਟ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਅਗਲੀਆਂ ਟੀਮਾਂ ਕੋਟ ਕਰੋੜ ਤੇ ਮਾਲਾ, ਕੋਟ ਕਰੋੜ ਤੇ ਮਾਲਾ ਜਲਦ ਗਰਾਉਂਡ ਚ ਆ ਜਾਣ। ਅਗਲੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ, ਸਾਡੇ ਪਿੰਡਾਂ ਤੇ 16 ਨੰਬਰਾਂ ਦਾ ਮੈਚ ਹੈ ਗਗੜੇ ਵਾਲਿਆ। ਇੱਧਰ ਕਹਿੰਦੇ ਨੌਜਵਾਨ ਗੱਭਰੂ ਗਿੱਦੜ ਬਿੰਦੀ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਬਿੱਲਾ ਗਗੜੇ ਵਾਲਾ ਟਰਾਈ ਕਰ ਰਿਹਾ ਹੁਣ ਇਸ ਮੁੰਡੇ ਦੇ ਉੱਤੇ, ਬਿੱਲਾ ਗਗੜੇ ਵਾਲਾ ਟਰਾਈ ਕਰ ਰਿਹਾ ਹੁਣ ਇਸ ਮੁੰਡੇ ਦੇ ਉੱਤੇ। ਦੇਖੋ ਪਈ ਹੋਈ ਕਬੱਡੀ ਹੈ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ, ਲੱਗਦਾ ਹੋਇਆ ਜ਼ੋਰ, ਵਾਹ ਨੌਜਵਾਨਾਂ ਦਾ ਇੰਦਗੜ੍ਹ ਦੀ ਧਰਤੀ ਦਾ ਨਰਿੰਦਰ ਸਿੰਘ ਨਿੰਦੋ ਜਾਂ ਫਿਰ ਗਗੜੇ ਵਾਲਾ, ਦੇਖੋ ਗਗੜੇ ਵਾਲੇ ਨੇ ਕਬੱਡੀ ਪਾਉਣ ਦੇ ਲਈ ਤਿਆਰੀ ਕੀਤੀ ਹੈ। ਜਾਤੀ ਦੇ ਲਈ ਸਾਡੇ ਗੋਡੂ ਸਰਪੰਚ ਜੀ ਦਾਦਾ ਬਹੁਤ ਵੱਡਾ ਪਿਆਰ ਭੇਜ ਰਹੇ ਬਿੱਲੇ ਦੇ ਲਈ, ਜਾਤੀ ਲਈ ਨਹੀਂ ਰੇਡਰ ਲਈ ਹੈ ਖੋਸੇ ਕੋਟਲੇ ਵਾਲਿਆ, ਜਿਹੜਾ ਗਿੱਦੜ ਬਿੰਦੀ ਵਾਲਾ ਬੰਦਾ ਹੋਰ ਪੁਆਇੰਟ ਲੈ ਕੇ ਆਇਆ ਉਹਦੇ ਲਈ ਮਾਣ ਪਿਆਰ ਹੈ। ਇੱਧਰ ਗੋਲੂ ਵੀ ਟੱਕਿਆ ਜਾ ਚੁੱਕਿਆ ਕਬੱਡੀ ਕੌਂਕੇ ਕਲਾ ਪਿੰਡ ਵਾਲਾ ਹਰਦੀਪ ਸਿੰਘ ਪਾਉਣ ਦੇ ਲਈ ਵਾਧਾ ਹੋਇਆ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ। 26ਵਾਂ ਰਣਜੀਤ ਪੋਰੀਅਲ ਯਾਦਗਾਰੀ ਕਬੱਡੀ ਦਾ ਇਕੱਪ ਆਪਣੇ ਅੰਤਿਮ ਪੜਾਵਾਂ ਦੇ ਵੱਲੋਂ ਵਾਧਾ ਜਾ ਰਿਹਾ ਹੈ। ਪਹਿਲਾ ਸੈਮੀ ਮੈਚ ਖੇਡਿਆ ਜਾ ਰਿਹਾ, ਦੂਜਾ ਸੈਮੀ ਮੈਚ ਕੋਟ ਕਰੋੜ ਦੇ ਮਾਲੇ ਦਾ। ਉੱਧਰ ਦੇਖੋ ਸਾਹਮਣੇ ਕਹਿੰਦੇ 4 ਜਾਫੀ ਇਸ ਵੇਲੇ ਤਿਆਰ ਹੈ ਕਿ ਖੇਡ ਦੇ ਮੈਦਾਨ ਵਿੱਚ ਖਿੱਚਦੀ ਲਕੀਰ, ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ, ਫਿੱਟੂ ਸੱਪੇ ਵਾਂਗੂ ਪਾ ਦਿਓ ਕਬੱਡੀਆਂ, ਜਿੱਤਣ ਨਹੀਂ ਦੇਣੇ ਹੋਰ ਮਿੱਤਰੋ। ਆ ਸਾਹਮਣੇ ਪਿਆ ਕੱਪ ਕੀ ਨੇ ਚੁੰਮਣਾ ਲਾ ਕੇ ਦੌਲਿਆਂ ਪੱਟਾਂ ਦਾ ਪੂਰਾ ਲਾ ਕੇ ਦੌਲਿਆਂ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ। ਪੁਆਇੰਟ ਜਾਫੀ ਦਾ
उधर गिरदड़ बिंडी वाले रेडर ले कोकू सरपंच दाते वाला 100 रुपए के मान सम्मान भेज रहे हैं। अगली कबड्डी इंद्रगढ़ की धरती का नरेंद्र सिंह लिंदो पांडा आता होया खेड कबड्डी के मैदान के विच उधर बिल्ला जिले जसे लावे उधर 100 रुपए राम धारा पुरजूर ने लोड़ गए इधर काले होनी साडी जिंदगी दे परम प्रवीर विशेष तौर ते धन्यवाद करदे हैं क्योंकि कपूरे फेर कबड्डी दे जरिए दुनिया दे राक्षस ते आया 32 तरीक नूं रौनक लगनी है उधर 31 तरीक दे लई कोकू सरपंच होनी सद्दे लैके पहुंचे है ਬੀਕੀ ਤਰੀਕ ਨੂੰ ਸੱਚੇ ਪਾਤਸ਼ਾਹ ਨੂੰ ਪਤਾ ਵੀ ਕਿਹੋ ਜਿਹੀ ਟੀਮਾਂ ਖੇਡਣੀ ਆ ਉਹ ਧਰਤੀ ਤੇ ਦਾਤੇ ਵਾਲਿਆ ਦੋ ਬੱਕਰੇ ਪ੍ਰਬੰਧ ਕਮੇਟੀ ਦੇ ਨੇੜੇ ਆ ਤੇ ਤੀਜਾ ਬੱਕਰਾ ਤੇਰੇ ਘਰੇ ਬੰਦਾ ਤਿਆਰੀ ਤੂੰ ਵੀ ਕਰ ਲੈ ਕਿਉਂਕਿ ਮੇਰੇ ਸੱਚੇ ਪਾਤਸ਼ਾਹ ਦੀ ਗੁੱਗੂ ਸਰਪੰਚ ਕਹਿੰਦੇ ਦੂਜਾ ਨਾਂ ਹੈ ਸਿਆਸਤ ਦਾ ਕਬੱਡੀ ਦੇ ਵਿੱਚ ਵੀ ਵੱਡਾ ਸਹਿਯੋਗ ਰਹਿੰਦਾ ਆਪਾਂ ਵਿਸ਼ੇਸ਼ ਤੌਰ ਤੇ ਗੱਲ ਕਰਦੇ ਆ ਕਿਉਂਕਿ ਗੁੱਗੂ ਸਰਪੰਚ ਦਾ ਵੱਡਾ ਨਾਮ ਹੈ ਹਰ ਇੱਕ ਖੇਤਰ ਦੇ ਵਿੱਚ ਬੇਸ਼ੱਕ ਸਮਾਜ ਸੇਵਾ ਦੇ ਕੰਮ ਬੇਸ਼ੱਕ ਕਬੱਡੀ ਦੇ ਮੈਚ ਹੋਣ ਉਧਰ ਦੇਖੋ ਪੈਂਦੀ ਕਬੱਡੀ ਬੇਬੀਆ ਦੁਨੀਆ ਪੁਆਇੰਟ ਟ੍ਰੇਡਰ ਦਾ ਹਰਦੀਪ ਕੌਕਿਆ ਵਾਲਾ ਬਹੁਤ ਤਕੜੇ ਪੁਆਇੰਟ ਦਾ ਵਾਅਦਾ ਕਰਦਾ ਗੋਲੂ ਗਗੜੇ ਦੀ ਧਰਤੀ ਦਾ ਕਬੱਡੀ ਬੋਲ ਦੇ ਲਈ ਵਾਅਦਾ ਲੈ ਵੀ ਕੋਕਰੀ ਵਾਲਿਆ ਵਧੀਆ ਤਰੀਕੇ ਨਾਲ ਸਿਫਤ ਕਰੋ ਮੁੰਡੇ ਦੀ ਇੱਧਰ ਕਹਿੰਦੇ ਗਗੜੇ ਵਾਲਾ ਕਬੱਡੀ ਪਾ ਰਿਹਾ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਹੁਣ ਵੇਖੋ ਪਹਿਲਾਂ ਬਾਪ ਨੇ ਵੀ ਸਿਰੇ ਦੀ ਕਬੱਡੀ ਖੇਡੀ ਹੈ ਤੇ ਮਾਪਿਆਂ ਦਾ ਕਹਿੰਦੇ ਕੱਲਾ ਕੱਲਾ ਪੁੱਤਾ ਗਗੜੇ ਵਾਲਾ ਕੋਲੂ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਉੱਧਰ ਸੁੱਖਾ ਪ੍ਰੀਤ ਸਟੂਡੀਓ ਵਾਲਾ ਇਹਦਾ ਸੀਨ ਮਾਨ ਨੂੰ ਆਪਣੇ ਕੈਮਰੇ ਵਿੱਚ ਬੰਦ ਕਰ ਰਿਹਾ ਪੰਜਾਬ ਲਾਈਵ ਔਨ ਬਾਰਡਰਾਂ ਦਾ ਕੈਮਰਾਮੈਨ ਰਾਜੂ ਸਾਡਾ ਵੀਰ ਉਹ ਵੀ ਲਾਈਵ ਕੱਲੀ ਕੱਲੀ ਕਬੱਡੀ ਦੇ ਜੱਫਾ ਦਿਖਾ ਰਿਹਾ ਹੰਤੇ ਤੇ ਗੋਲੂ ਦਾ ਮੁਕਾਬਲਾ ਪੁਆਇੰਟ ਰੇਡਰ ਦਾ ਮੈਚ ਸਮਾਪਤ ਇਸ ਮੈਚ ਦੇ ਵਿੱਚ ਦੱਸੀ ਵੀ ਪਾਈ ਕਿਹੜੀ ਟੀਮ ਜੇਤੂ ਹੈ ਇਸ ਵਿੱਚੋਂ ਇੰਦਰਗੜ੍ਹ ਦੇ ਪੁਆਇੰਟ ਆ 16 ਤੇ ਗਿੱਦੜਵਿੰਡੀ ਦੇ ਪੁਆਇੰਟ ਹੈ 11.5 ਇੰਦਰਗੜ੍ਹ ਦੀ ਟੀਮ ਜੇਤੂ ਹੈ ਗਗੜੇ ਵਾਲੇ ਬਿੱਲੇ ਦਾ 200 ਰੁਪਇਆ ਮੇਰੇ ਕੋਲ ਹੈ ਤੇ 500 ਰੁਪਇਆ ਜੇਤੂ ਟੀਮ ਦਾ ਸੀ ਉਹ ਸਾਡੇ ਨੈਮਗਿਲ ਦੀ USA ਵਾਲਿਆਂ ਵੱਲੋਂ 200 ਰੁਪਇਆ ਜੇਤੂ ਟੀਮ ਦਾ ਸੀ ਗੁੱਗੂ ਸਰਪੰਚ ਦੀ ਦਾਤਾ ਉਹਨਾਂ ਵੱਲੋਂ ਉਹ ਫੇਰ ਜਿਹੜੇ ਮੇਰੇ ਕੋਲ ਆਪਣਾ ਮਾਨ ਸਨਮਾਨ ਇੰਦਗੜ੍ਹ ਵਾਲੇ ਲੈ ਲੈਣ ਇੰਦਗੜ੍ਹ ਵਾਲੇ ਲੈ ਲੈਣ ਉੱਧਰ ਸੇਵਕ ਗਿੱਦੜਵਿੰਡੀ ਵਾਲਾ ਵੀ ਸਾਡੇ ਤੋਂ ਵਿਦਾ ਲੈ ਰਿਹਾ ਹੈ ਜੇਤੂ ਟੀਮ ਲਈ 500 ਰੁਪਇਆ ਨੈਮਗਿਲ ਦੀ ਅਗਲਾ ਮੈਚ ਮਾਲਾ ਤੇ ਕੋਟਕੋਟ ਦੀਆਂ ਟੀਮਾਂ ਦੂਜੇ ਸੈਮੀਫਾਈਨਲ ਦੇ ਲਈ ਪਹੁੰਚੀਆਂ ਹਨ ਇੱਧਰ ਬਾਈ ਕਮਲਜੀਤ ਓੜੀ ਸੀ ਪੋੜੀ ਬਾਈ ਕਾਲੇ ਓੜੀ ਮੁਬਾਰਕਾਂ ਦੇ ਰਹੇ ਹੈ ਵੀ ਪ੍ਰਬੰਧਕ ਕਮੇਟੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੀ ਹੈ ਜਿਹਨਾਂ ਦੇ ਸਿਰੇ ਦੇ ਪਲੇਅਰਾਂ ਨੂੰ ਸੱਦ ਕੇ ਇਹ ਧਰਤੀ ਤੇ ਲੋਕਾਂ ਨੂੰ ਦਰਸ਼ਨ ਕਰਵਾਏ ਆ ਸਿਰੇ ਦੇ ਪਲੇਅਰ ਦਾ ਪ੍ਰਬੰਧਕ ਨੇ ਸੱਦੇ ਹੈ ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹੈ ਇਹ ਵਾਕਈ ਨੀਤਾਂ ਨੂੰ ਬਰਾਬਰ ਮਿਲੀ ਹੈ ਨੀਤਾਂ ਨੂੰ ਬਰਾਬਰ ਮਿਲੀ ਹੈ 29 ਤਰੀਕ ਲਈ ਸੁਨੇਹੇ ਵੀ ਹੈ ਉਧਰ 29 ਤਰੀਕ ਨੂੰ 27-28 ਤੇ 29 ਤਰੀਕ ਨੂੰ ਕਪੂਰਿਆਂ ਦੇ ਕਬੱਡੀ ਕੱਪ ਦੀ ਆਪਾਂ ਵਿਸ਼ੇਸ਼ ਤੌਰ ਤੇ ਪੁੱਜਾਂਗੇ ਉਧਰ ਮਾਰਚ ਦੇ ਮਹੀਨੇ ਰੌਣਕ ਲੱਗਣਗੀ ਆ ਤੇ ਆਹ 21 ਫਰਵਰੀ ਦਾਤੇ ਦੇ ਕਬੱਡੀ ਕੱਪ ਦੀਆਂ ਲੈਣੀ ਸੀ ਆਪਾਂ ਉੱਥੇ ਵੀ ਪੁੱਜਣਾ 10 ਤਰੀਕ ਗਗੜੇ ਵਾਲੇ ਸੱਦੇ ਦੇ ਰਹੇ ਹੈ 11 ਤਰੀਕ ਨੂੰ ਭਲੋਰ ਦੇ ਵਿੱਚ ਰੌਣਕਾਂ 9 ਤਰੀਕ ਸੋਸ਼ਲ ਦੇ ਕਬੱਡੀ ਕੱਪ ਦੀ 8 ਤਰੀਕ ਸੈਦੋਕੇ ਦੇ ਕਬੱਡੀ ਟੂਰਨਾਮੈਂਟ ਦੀ ਹੈ ਮੇਰੇ ਵੀਰੇ ਕਬੱਡੀ ਦੇ ਸਟਾਰ ਪੁੱਜ ਰਹੇ ਹੈ ਉਸ ਧਰਤੀ ਦੇ ਉੱਤੇ ਵੀ 10 ਤਰੀਕ ਨੂੰ ਆਪਾਂ ਗਗੜੇ ਇਕੱਠੇ ਹੋਵਾਂਗੇ 11 ਤਰੀਕ ਨੂੰ ਭਲੂਰ ਦੇ ਵਿੱਚ ਰੌਣਕਾਂ ਲੱਗਣਗੀਆਂ ਇੰਦਗੜ੍ਹ ਦੀ ਟੀਮ ਜਲਦ ਰੈਸਟ ਕਰਕੇ ਗਰਾਊਂਡ ਦੇ ਵੱਲ ਨੂੰ ਆਊਗੀ ਇੱਧਰ ਕੋਟਕੋਟ ਦੇ ਮਾਲੇ ਦਾ ਦੂਜਾ ਸੈਮੀ ਮੈਚ ਖੇਡਿਆ ਜਾ ਰਿਹਾ ਹੈ ਕੋਟਕੋਟ ਦੇ ਮਾਲੇ ਦਾ ਅੱਜ ਦੇ 26ਵੇਂ ਕਬੱਡੀ ਟੂਰਨਾਮੈਂਟ ਦਾ ਦੂਜਾ ਸੈਮੀਫਾਈਨਲ ਮੈਚ ਖੇਡਿਆ ਜਾ ਰਿਹਾ ਹੈ ਜਿੰਨੇ ਵੀ ਸਾਡੇ ਮਾਨਯੋਗ ਵੀਰ ਜਿੰਨੇ ਵੀ ਸਾਡੇ ਸਤਿਕਾਰਯੋਗ ਚਿਹਰੇ ਜਿਹੜੇ ਵੀਰਾਂ ਨੇ ਇਸ ਕਬੱਡੀ ਕੱਪ ਨੂੰ ਸਫਲ ਬਣਾਉਣ ਲਈ ਯੋਗਦਾਨ ਦਿੱਤਾ ਹੈ ਸਾਰੇ ਭਰਾਵਾਂ ਦਾ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਹੈ ਤਹਿ ਦਿਲੋਂ ਧੰਨਵਾਦ ਹੈ ਲੈ ਵੀ ਘੱਲਾ ਮਾਰਿਆ ਤਕੜਾ ਹੋ ਜਾ ਨੌਜਵਾਨਾਂ ਹੁਣ ਕਹਿੰਦੇ ਨੋਟਾਂ ਦਾ ਮੀਂਹ ਵੜ ਜਾਣਾ ਇਹਨਾਂ ਖਿਡਾਰੀਆਂ ਦੇ ਉੱਤੇ ਮੇਰੇ ਵੀਰੇ ਕਿ ਮਿਲਦੇ ਰਹਿਣ ਖਿਡਾਰੀਆਂ ਨੂੰ ਖੁੱਲੇ ਡੁੱਲੇ ਵੀਜੇ ਲਿਖਦੇ ਦਾਣੇ ਪਾਣੀ ਵਿੱਚ ਇਹਨਾਂ ਦੇ ਤੋਂ ਕਨੇਡਾ ਦੇ ਬਰਗਰ ਦੇ ਵੀਜੇ ਰਹਿਣ ਨਸ਼ਿਆਂ ਤੋਂ ਦੂਰ ਤੇ ਕਰਨ ਸਰੀਰ ਦੀ ਕੇਰ ਵਾਲਕਾ ਰੱਖੀ ਤੂੰ ਕਬੱਡੀ ਉੱਤੇ ਮੇਰ ਵਾਲਕਾ ਰੱਖੀ ਤੂੰ ਕਬੱਡੀ ਉੱਤੇ ਮੇਰ ਵਾਲਕਾ ਬਹੁਤ ਤਗੜਾ ਮੈਚ ਇੱਕ ਪਾਸੇ ਕੋਟਕੋਟ ਦੀ ਟੀਮ ਤੇ ਦੂਜੇ ਪਾਸੇ ਟੀਮ ਜਿਹੜੀ ਖੇਡ ਮੈਦਾਨ ਦੇ ਵਿੱਚ ਉਹ ਮਾਲੇ ਦੀ ਟੀਮ ਹੈ ਇਹ ਕਹਿੰਦੇ ਵੀ ਜ਼ਿਲ੍ਹੇ ਮੋਗੇ ਦੇ ਵਿੱਚ ਰੌਣਕਾਂ ਲੱਗੀਆਂ ਨੇ ਜੁਗਾਮੇ ਪਿੰਡ ਦੇ ਵਿੱਚ ਰੌਣਕਾਂ ਲੱਗੀਆਂ ਨੇ ਮੈਂ ਵੀ ਕੋਕਰੀ ਵਾਲਾ ਕੁੱਲ ਮਿਲਾ ਕੇ ਜਿਹੜੇ ਕਹਿੰਦੇ ਵੀ 344 ਕੁ ਪਿੰਡ ਹੈ ਜ਼ਿਲ੍ਹੇ ਮੋਗੇ ਦੇ 4 ਵਿਧਾਨ ਸਭਾ ਦੇ ਹਲਕੇ ਹੈ 68 ਹਸਪਤਾਲ ਹੈ ਤੇ 293 ਸ਼ਰਾਬ ਦੇ ਟੇਕੇ ਹੈ
मेरी बेनती है मैं जल्दी शुरू करवा दो कृपा करके इधर जिम्मे काले वाले कहते हैं यार कबड्डी क्लब के लिए मैच मैच जल्दी शुरू करवा दी है मेरी बेनती है मैच जल्दी जोड़ा शुरू करवा दिया जाए साड़ी बेनती है कोट करोड़ के माले दीम के दरमियान आप जल्द मैच की शुरुआत करा कोट करोड़ की टीम लेंदे वाले पासे माले की टीम चढ़ते वाले पासे नंबर दसवीं नौजवान साढ़े बारह से तेरह पॉइंट इस मैच के सैमी के फाइनल के जोड़े बैस्टेटर के बैस आपकी कटे जाने हैं पहली कबड्डी बाबे हरेक सिंह नेकी के पोते की बलदेव सिंह घोड़े के निके वीर की दोदे वाले संदीप की कबड्डी खेड़ मैदान के लक्षण सिंह जी गिल के राजा गिल मस्कट बारे वो भी बड़े आदर सत्कार भेज रहे आप धन्यवाद करते हैं जसविंदर सिंह जी ऑस्ट्रेलिया ने बुद्धा सिंह जी ऑस्ट्रेलिया इन्हों वालों 45,000 रुपया वे वीर सरपंच महेंद्र सिंह की गिल की याद दिता जाना है प्रीतम सिंह जी खूह वाले उन्होंने याद उन्होंने भरा गुरदेव सिंह जी ऑस्ट्रेलिया खूह वाले उन्होंने वालों बैस्टेटर का खास इनाम दिता जाएगा साढ़े 15 से 16 पॉइंट ही है वीरे ये टीम नोट कर लो साढ़े 15 से 16 पॉइंट ही है इधर वेखो सामने लक्की का कहने साधा वाला पिंड है कबड्डी के मैदान अंदर इसलिए साधा वाले की धरती का लक्की कबड्डी पाने लिए वाधा होया चार जाती है सैकेंड प्राइज सरदार जुगराज सिंह जी राणा यूएसए इन्होंने परिवार वालों कबड्डी ओपन का 35,000 रुपया दिता जा रहा है साढ़े प्रधान साहब दस रहे हैं 35,000 रुपया इनाम सिंह जी गिल यूएसए वाले वालों है तीन इनाम जेड़े एक सैकेंड प्राइज 75 किलो का दो सैकेंड प्राइज दिए गए हैं आप धन्यवाद करते हैं लक्की शम्मे ने जत्था लाया कबड्डी माले वाले लखे ने पाई है खेड कबड्डी के मैदान के खेड कबड्डी के मैदान के बिजी लाइन जो मसा टाइम कट के दर्शक आने का मकार छट के जब कोई ला दे जत्था सिरे का कबड्डीए बल्ले नहीं कबड्डीए वाह नहीं कबड्डीए बल्ले नहीं कबड्डीए वाह नहीं कबड्डीए ₹500 रुपया साडा वीर सीप गरेवाल बोले बुलाया ने भी विशेष तौर पर भेज रहा साडा वीर सीप गरेवाल ₹500 रुपया दोनों बुलाया के लिए आप विशेष तौर पर उस वीर का धन्यवाद करते हैं इधर देखो भी सामने की ट्राई देखो लगता पूरा सिरे का जफा विशेष तौर पर ग्राम पंचायत एम आर आई वीर उन्होंने विशेष तौर पर धन्यवाद करते हैं इधर जस्से होनी उधर भाई पैर गैलो नहीं बैठे हैं राजू वर्गे वीर प्रधान साहब अमरजीत होली उन्होंने तौर पर धन्यवाद है क्योंकि अब चाह नहीं चक्या जाता प्रबंधकों का चाह नहीं चक्या जाता प्रबंधकों का लो सामने कबड्डी लखने की मैरी कोकरी वाला गल कर बजूर की पाई हुई कबड्डी पे इधर कमल गरेवाल साडा वीर के नाल सीप गरेवाल होनी साडे वीर वड्डे आदर सरकार वड्डे प्यार भेज रहे बोलों को खुश होके आप धन्यवाद करते हैं आप धन्यवाद करते हैं इधर लखी सारा वाले पिंड का कबड्डी पाने लिए वाधा होया हथां कली मारी पट के उत्ते थापी दूजे पासे जाफी बहुत समय जल्दी ना ग्राउंड च पहुंच नहीं कर दी जाए उधर ट्रोली वाला भी वैबसाइट पंजाब लाइव ऑन डॉट कॉम के जरिए इन्होंने मैचों का आनंद विदेशों के बैठे पंजाबी वीर माण रहे हैं फूले वाली की विसल वजी है भी पॉइंट रेडर का है पॉइंट रेडर का है दलजीत सिंह माले वाला अगली कबड्डी पाने के लिए वाधा होया अगली कबड्डी पाने के लिए वाधा होया कि पहला खेड सी पंजाबियों की घोल सुन की पक्की पहला खेड सी पंजाबियों की घोल सुन की पक्की जमी ओदे चो कबड्डी बड़ी करगी तरक्की ओह चाहते रहन भाई जिन्ना काढ़े की कड्डी कादा जोधिया पंजाबी जिन्हें खेडी नहीं कबड्डी कादा जोधिया पंजाबी जिन्हें खेडी नहीं कबड्डी माले वाला दलजीत कबड्डी पाला होया लाओ सामने दलजीत माले वाले इस वेले बहुत तगड़े पॉइंट का वाधा करता अपनी टीम के लिए
हेलो हेलो आ गई भाई हेलो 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 इधर कहते मैच सिरे का खेडा जा रहा है माले वाला दलजीत सिंह पार्टी इस समय कबड्डी पाता हो हेलो हेलो कोई कहते माले वाले में पहलवान कहना दे कोई पार्टी कहना इधर मुंडा बाहर निकल के आते पॉइंट कहते इसके लिए रेटर का पॉइंट कहते इसके लिए रेटर का उधर धनबाद सरदार महेंद्र सिंह की सरपंच की याद बूटा आस्ट्रेलिया वाला उन्होंने वालों फर्स्ट प्राइज कबड्डी उन्होंने दिता जा रहा 45,000 रुपए सैकेंड प्राइज राज सिंह जी गिल राणा यूएसए वालों 35,000 रुपए 75 किलो का फास्ट प्राइज स्वर्ण सिंह जी यूके इन्हों वालों 21,000 रुपए आप धन्यवाद करते हैं नैब सिंह जी गिल यूएसए वाला वालों 75 किलो के सैकेंड गल 68 किलो के दोनों प्राइज 35,000 रुपए टोटल राशि इन्हों वालों दी गई आप धन्यवाद करते हैं पवनप्रीत गिल जी इन्हों वालों 11,000 रुपए हैप्पी कनेडा जी 11,000 रुपए बलवीर सिंह जी मैंबर 11,000 रुपए अमरजीत सिंह जी गलू आस्ट्रेलिया के सुखदेव सिंह जी कनेडा इन्हों वालों 10,000 रुपये दिए गए हैं उधर इंदगढ़ की टीम खोसे कोटले वालिया फाइनल च पहुंच चुकी है इधर लखी सारा वाले कबड्डी पाने के लिए वाधा होया लखी सारा वाले वाला कबड्डी पाने के लिए वाधा होया उधर देखो नौजवान लखी भी पाई हुई कबड्डी इस वे खेल मैदान के चार जाफी है चारा तो कौन जफा ला के हम बल्ले बल्ले करवाओ कौन ताड़िया मरवाओ कौन लोगों नचल मजबूर करूंगा नौजवान ने पाई कबड्डी पॉइंट जाफिया के हिस्से जुड़ता हुआ चल भी दलजीत ही पाओ कबड्डी नौजवान के जिन्हें सिपी के पैदा होती जिन्हें चलन गल रड़दिया ने जो जाबर कोई जनता पेगा उदो गेगा कटदिया ने एक एक लाल दो लखा का हार बनता कौमांबानिया ने बनदिया ने शेर ये बच्चे ना मित्रों कई होंगे पर बबर शेर एक शीड़िया जड़दिया ने शेर ये बच्चे ना मित्रों कई होंगे पर बबर शेर पुत एक शीड़िया जड़दिया ने उधर देखो सीरा कोट कोट की धरती का जत्था ला पाऊ या नहीं मेरे मित्रों सामने धक्के मार के बाहर कटिया जिन्हें खंड पाटे करो शराबी कंटी का पॉइंट जाफिया का चल भी टीनू पाओ कबड्डी मैं भी कोकरी वाला गल कर नौजवान कबड्डी से इधर कहते रोडे पेड़ वाला तीनू कबड्डी कबड्डी करता हुआ खेल के मैदान के तीनू रोडे वाले की पई हुई कबड्डी है कि एक तरह धर्म भी जल कोई गल सुना जाता तीर वाला एक बाबा मूहरे आ जाता सूर सूर जाते वेख्या मौसम के सलाबे ने असी सैन हा यारो पिंडा वाले बाबे ने असी सैन हा यारो पिंडा वाले बाबे ने इधर कहते रोडे पिंड खिलाड़ी का उधर शीरा कनेडा वाला साडा वीर कमर होना वीर आप धन्यवाद करते हैं सीप गरेवाल होनी काले होनी साडे वीर भाई नैब गिल होनी गुगू सरपंच होनी साडे राजू वीर होनी सारे इन्हों वीर का धन्यवाद है सारे इन्हों भरावान का धन्यवाद है उधर माले वाले लखे भी पई हुई कबड्डी से पॉइंट इस वे रेडर का पॉइंट इस वे रेडर का अगली कबड्डी पाने वाली खेड मैदान के शीरा बाबा कनेडा साडे वीर भी पुजे आप धन्यवाद करते हैं उधर कहते लखी सारा वाले अगली कबड्डी पाने लिए वाधा होया चार जाफी छम्मा पाल भी कहते हम जाफला इन्हें आ गया है उधर सामने कला वाले करने का मुंडा उधर उधर विशेष तौर पर अभी धन्यवाद करते हैं साढ़े बहुत अधिकारी हो भाई बाबा जी सिरा कनेडा काला साडा वीर क्योंकि भाई कमल जी थोड़ी सीप गरेवाल कल में बहुत ही खेली है साडा वीर बहुत बड़ा प्यार भी भेज रहे हैं आप धन्यवाद करते हैं खिलाड़ी वीर बेनती है भी कबड्डी शक पै गया भी टीम रल के खेल रही है बस एडर बस आपी कोई सम्मान नहीं दिता जा रहा यह प्लेयर नोट कर लैन ये टीम नोट कर लैन इधर कहते लखा माले वाला इस समय कबड्डी पाने वाला खेल के मैदान के मेरे भीर गुइया वाले की धरती का सुखदेव सिंह इस वे ट्राई करता इस मुंडे के उत्ते लियाकत अली गल रण सिंह की धरती का मुला फैसला करता हुआ पॉइंट एडर का मैच समाप्त दसवीं बाई कि टीम जेतू है दसवीं बाई कि टीम जेतू है इस मैच चो माले के पॉइंट साढ़े 15 कोट रोड के 6 पॉइंट माला जेतू है 5 मिनट की रोड तो बाद टीम ग्राउंड जा जा 10 मिनट का समा उधर कमेटी कहती 10 मिनट का टाइम है जो साढ़े सहयोगी वीर है सरदार गुरदास सिंह जी आस्ट्रेलिया
ਸਰਵਨ ਸਿੰਘ ਜੀ ਯੂਕੇ, ਬਲਵੀਰ ਸਿੰਘ ਜੀ ਮੈਂਬਰ ਸਾਹਿਬ, ਪਵਨ ਗਿੱਲ ਜੀ ਬੇਟਾ ਸਰਪੰਚ ਸਰਦਾਰ ਮਿੱਤਰ ਸਿੰਘ ਜੀ, ਜਸਵੀਰ ਸਿੰਘ ਜੀ ਜੱਸ ਮੈਂਬਰ ਸਾਹਿਬ, ਠਾਕੁਰ ਸਿੰਘ ਜੀ ਮੈਂਬਰ ਸਾਹਿਬ, ਪਿਆਰਾ ਸਿੰਘ ਜੀ ਸਾਡੇ ਸਤਿਕਾਰਯੋਗ ਮੈਂਬਰ ਸਾਹਿਬ, ਜਗਤਾਰ ਸਿੰਘ ਜੀ ਮੈਂਬਰ ਸਾਹਿਬ, ਗੁਰਜਾਰ ਸਿੰਘ ਜੀ ਮੈਂਬਰ ਸਾਹਿਬ, ਬਚਿੱਤਰ ਸਿੰਘ ਜੀ ਮੈਂਬਰ ਸਾਹਿਬ, ਭਿੰਦਰ ਸਿੰਘ ਜੀ ਮੈਂਬਰ ਸਾਹਿਬ, ਸੁਖਦੇਵ ਸਿੰਘ ਜੀ ਮੈਂਬਰ ਸਾਹਿਬ, ਧਰਮ ਸਿੰਘ ਜੀ ਪ੍ਰਧਾਨ ਸਾਹਿਬ, ਬਹੁਤ ਸਤਿਕਾਰ ਦੇ ਯੋਗ ਸ਼ਖਸੀਅਤ, ਸਰਪੰਚ ਜਸਵਿੰਦਰ ਸਿੰਘ ਜੀ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆਪਾਂ ਧੰਨਵਾਦ ਕਰਦੇ ਹਾਂ। ਸਾਡੇ ਐਕਸ ਸਰਪੰਚ ਅਮਰਜੀਤ ਸਿੰਘ ਜੀ ਲਾਲੀ ਦੇ ਫਾਦਰ ਸਾਹਿਬ, ਔਰ ਸਾਡੇ ਗੀਤਾ ਗਿੱਲ ਜੀ, ਸੁੱਖਾ ਗਿੱਲ, ਸਤਨਾਮ ਗਿੱਲ ਹੋਣੀ ਸਾਡੇ ਵੀਰ ਭਾਈ ਦਰਸ਼ਨ ਗਿੱਲ ਹੋਣੀ, ਇਹਨਾਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ, ਭਾਈ ਨੈਬ ਗਿੱਲ ਹੋਣੀ, ਸਾਰੇ ਪ੍ਰਬੰਧਕ ਵੀਰਾਂ ਨੂੰ ਮੁਬਾਰਕਬਾਦ ਹੈ, ਸਾਰੇ ਸਹਿਯੋਗੀ ਵੀਰਾਂ ਨੂੰ ਮੁਬਾਰਕਬਾਦ ਹੈ, ਕਬੱਡੀ ਕੱਪ ਦੀ ਸੱਚੇ ਪਾਤਸ਼ਾਹ ਲੰਬੀਆਂ ਉਮਰਾਂ ਦੇਵੇ। ਉਧਰ ਕੁਲਦੀਪ ਸਿੰਘ ਜੀ ਆਸਟ੍ਰੇਲੀਆ, ਮੈਂ ਉਹਨਾਂ ਰੱਬ ਦੀ ਮਾਰ ਦਾ ਸਹਿਯੋਗ ਵੀ ਬਹੁਤ ਵੱਡਾ। ਮੇਰੀ ਬੇਨਤੀ ਹੈ ਪਲੇਅਰਾਂ ਨੂੰ ਵੀ ਬੈਸਟ ਹਿਟਰ ਦੇ ਬੈਸਟ ਸਿਆਸੀ ਦਾ ਕੋਈ ਸਨਮਾਨ ਨਹੀਂ ਦਿੱਤਾ ਜਾਣਾ, ਕੋਈ ਪੈਸਾ ਨਹੀਂ ਦਿੱਤਾ ਜਾਣਾ। ਟੀਮਾਂ ਰਲ ਕੇ ਖੇਡ ਗਈਆਂ, ਸਾਨੂੰ ਪਤਾ ਲੱਗ ਗਿਆ ਪ੍ਰਬੰਧਕ ਕਮੇਟੀ ਦਾ ਫੈਸਲਾ ਵੀ ਬੈਸਟ ਹਿਟਰ ਸਿਆਸੀ ਦਾ ਕੋਈ ਸਨਮਾਨ ਨਹੀਂ ਦਿੱਤਾ ਜਾਣਾ। ਇਹ ਪਲੇਅਰ ਨੋਟ ਕਰ ਲੈਣ, ਇੰਦਗੜ੍ਹ ਤੇ ਮੈਚ ਜਿਹੜਾ ਮਾਲੇ ਦਾ ਫਾਈਨਲ ਹੋਣਾ, ਟੀਮਾਂ ਪੰਜ ਸੱਤ ਮਿੰਟ ਦੇ ਜਗਰਾਮ ਜਾ ਜਾਣ, ਇੰਦਗੜ੍ਹ ਦੇ ਮਾਲੇ ਦਾ ਫਾਈਨਲ ਮੈਚ ਹੋਣਾ, ਵਾਹਿਗੁਰੂ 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 ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੁਣ ਸ਼ਹੀਦਾਂ ਦੀ ਸਿਫਤ ਲੱਗੇ ਹਾਂ ਕਰਨੀ ਦਸਵੇਂ ਪਾਤਸ਼ਾਹ ਜੀ ਦੀ, ਜਿਹੜਾ ਸੰਗਤਾਂ ਨੇ ਧਿਆਨ ਦੇਣਾ। ਬਾਜਾਂ ਵਾਲੇ ਗੁਰੂ ਜੀ ਦੀ ਮੈਂ ਕਰਾਂ ਸਿਫਤ, ਜਿਹੜੀ ਕੀਤੀ ਕੁਰਬਾਨੀ ਬੇਮਿਸਾਲ ਬਾਜਾਂ ਵਾਲੇ ਨੇ, ਬੁਝੇ ਹੋਏ ਲਹੂ ਵਿੱਚ ਲਿਆਦਾ ਸੀ ਭੁਚਾਲ ਬਾਜਾਂ ਵਾਲੇ ਨੇ, ਬਣ ਕੇ ਬਰੂਦ ਕੰਧਾਂ ਢਾ ਗਿਆ ਗੁਲਾਮੀ ਦੀਆਂ, ਪੰਥਾਂ ਸਾਜਾ ਕਮਾਲ ਬਾਜਾਂ ਵਾਲੇ ਨੇ, ਆਖਦਾ ਚਰਨ ਰਿਧੂ ਹੋਰ ਕੁਰਬਾਨੀ ਕਿਹੜੀ, ਦੇਸ਼ ਉੱਤੋਂ ਵਾਲੇ ਚਾਰੇ ਲਾਲ ਬਾਜਾਂ ਵਾਲੇ ਨੇ, ਦੇਸ਼ ਉੱਤੋਂ ਵਾਲੇ ਚਾਰੇ ਲਾਲ ਬਾਜਾਂ ਵਾਲੇ ਨੇ, ਤੇਰੇ ਜਹਾਨੀ ਕੋਈ ਹੋਰ ਜਗ ਕੀਤੀਆਂ ਤਾਂ ਕੁਰਬਾਨੀਆਂ ਭਾਰੀਆਂ ਨੇ, ਮੇਰੇ ਮਾਲਕਾ ਤੇਰੀਆਂ ਤੂੰ ਜਾਣੇ, ਖੇਡਾਂ ਖੇਡੀਆਂ ਜੱਗ ਦੇ ਨਿਆਰੀਆਂ ਨੇ, ਜਿਹਨੂੰ ਮੰਗਿਆ ਉਹਨੂੰ ਹੀ ਵਿਆਹ ਦਿੱਤਾ, ਪਾਈਆਂ ਮੌਤ ਨਾਲ ਰਿਸ਼ਤੇਦਾਰੀਆਂ ਨੇ, ਆਲਮਗੀਰੀਆਂ ਸਿਰਾਂ ਦੀ ਲਾ ਭੇਟਾਂ ਸਾਨੂੰ ਬਖਸ਼ੀਆਂ ਫੇਰ ਸਰਦਾਰੀਆਂ ਨੇ, ਸਾਨੂੰ ਬਖਸ਼ੀਆਂ ਫੇਰ ਸਰਦਾਰੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੰਦਗੜ੍ਹ ਦੇ ਮਾਲੇ ਦੀਆਂ ਟੀਮਾਂ ਜਲਦ ਖੇਡ ਕਬੱਡੀ ਦੇ ਮੈਦਾਨ ਚ ਆ ਜਾਣ, ਇੰਦਗੜ੍ਹ ਦੇ ਮਾਲੇ ਦੀਆਂ ਟੀਮਾਂ ਜਲਦ ਖੇਡ ਕਬੱਡੀ ਦੇ ਮੈਦਾਨ ਚ ਆ ਜਾਣ। 26ਵਾਂ ਰਣਜੀਤ ਮੈਮੋਰੀਅਲ ਯਾਦਗਾਰੀ ਕਬੱਡੀ ਦਾ ਇੱਕ ਕੱਪ ਆਪਣੇ ਫਾਈਨਲ ਦੇ ਵਿੱਚ ਲਾਸਟ ਮੈਚ ਖੇਡਿਆ ਜਾਣਾ, ਖੇਡ ਕਬੱਡੀ ਦਾ ਕਬੱਡੀ ਓਪਨ ਦਾ ਲਾਸਟ ਫਾਈਨਲ ਮੈਚ ਖੇਡਿਆ ਜਾਵੇਗਾ ਖੇਡ ਦੇ ਮੈਦਾਨ ਦੇ ਵਿੱਚ, ਕਿ ਸ਼ਾਮਾਂ ਟੁੱਟਣ ਤੇ ਆਈਆਂ ਕਿਹਨੇ ਲੈਣੀਆਂ ਵਧਾਈਆਂ, ਟੀਮਾਂ ਫਾਈਨਲ ਮੈਚ ਖੇਡਣ ਨੂੰ ਕਰਨ ਚੜਾਈਆਂ, ਕਹਿਣ ਟੀਮਾਂ ਦੇ ਪਲੇਅਰ ਹੁਣ ਲਾਉਣੀ ਨਹੀਂ ਉਹ ਦੇਰ, ਜਿੱਤ ਵਾਲੇ ਝੰਡੇ ਦੇ ਗੱਡ ਮਿੱਤਰੋ, ਬੈਠੇ ਕੰਮ ਧੰਦਾ ਲੋਕ ਸਾਰਾ ਛੱਡ ਮਿੱਤਰੋ। ਕੁਲਦੀਪ ਆਸਟ੍ਰੇਲੀਆ, ਬੰਦੀ ਢਿੱਲੋਂ ਵਿਨੀਪੈਗ ਕੈਨੇਡਾ, ਅਰਮਾਨ ਜੀ ਦਿੱਲੀ, ਉਹ ਵੀ ਇਹਨਾਂ ਮੈਚਾਂ ਦਾ ਲਾਈਵ ਟੈਲੀਕਾਸਟ ਦੇਖ ਰਿਹਾ ਹੈ। ਆਪਾਂ ਧੰਨਵਾਦ ਕਰਦੇ ਹਾਂ ਪੰਜਾਬ ਲਾਈਵ .com ਦੇ ਜ਼ਰੀਏ ਜਿੰਨੇ ਵੀ ਸਾਡੇ ਪ੍ਰਵਾਸੀ ਪੰਜਾਬੀ ਵੀਰ ਜੁੜੇ ਹੋਏ ਹੈ, ਆਪਾਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ, ਸਤਿਕਾਰ ਕਰਦੇ ਹਾਂ ਸਾਰੇ ਵੀਰਾਂ ਦਾ, ਬਹੁਤ ਵੱਡਾ ਧੰਨਵਾਦ ਹੈ। ਬੂਟਾ ਸਿੰਘ ਜੀ ਆਸਟ੍ਰੇਲੀਆ, ਦੋਨੋਂ ਪਾਣੀ ਵਾਲੇ ਵੀਰਾਂ ਲਈ 200 ਰੁਪਇਆ ਭੇਜ ਰਹੇ ਹੈ। ਬੂਟਾ ਸਿੰਘ ਜੀ ਆਸਟ੍ਰੇਲੀਆ, ਦੋਨੋਂ ਪਾਣੀ ਵਾਲੇ ਵੀਰਾਂ ਲਈ 200 ਰੁਪਇਆ ਭੇਜ ਰਹੇ ਹੈ, ਆਪਾਂ ਧੰਨਵਾਦ ਕਰਦੇ ਹਾਂ। ਇੰਦਗੜ੍ਹ ਦੇ ਮਾਲਾ ਫਾਈਨਲ ਮੈਚ ਖੇਡਣ ਦੇ ਲਈ ਟੀਮਾਂ
ਖੇਡ ਕਬੱਡੀ ਦੀ ਗਰਾਊਂਡ 'ਚ ਆ ਜਾਣ, ਖੇਡ ਕਬੱਡੀ ਦੀ ਗਰਾਊਂਡ 'ਚ ਆ ਜਾਣ। ਹੈਲੋ, ਮੇਰੀ ਬੇਨਤੀ ਹੈ ਕਬੱਡੀ ਦੇ ਪਲੇਅਰਾਂ ਨੂੰ ਵੀ ਸਾਡੀ ਕਮੇਟੀ ਨੂੰ ਪਤਾ ਲੱਗ ਗਿਆ ਵੀ ਤੁਸੀਂ ਰਲ ਕੇ ਖੇਡ ਗਏ ਆ ਸੈਮੀ ਮੈਚ, ਅਸੀਂ ਉਹ ਚੋਂ ਪੁਆਇੰਟ ਨਹੀਂ ਗਿਣੇ ਬੈਸਟ ਦੇ, ਫਾਈਨਲ ਮੈਚ ਵਧੀਆ ਦਿਖਾ ਦਿਓ, ਫਾਈਨਲ ਮੈਚ ਦੇ ਪੁਆਇੰਟ ਗਿਣਾਂਗੇ, ਫਾਈਨਲ ਤੋਂ ਬੈਸਟ ਕੱਢਾਂਗੇ। ਇਹ ਫੇਰ ਨੋਟ ਕਰ ਲੈਣ, ਟੀਮਾਂ ਨੋਟ ਕਰ ਲੈਣ, ਫਾਈਨਲ ਚੋਂ ਬੈਸਟ ਕੱਢੇ ਜਾਣਗੇ, ਕਬੱਡੀ ਉੱਪਰ ਦੇ ਬੈਸਟ ਇੱਧਰ ਦੇ ਜਾਤੀ ਜਿਹੜੇ ਨਗਦ ਰਾਸ਼ੀਆਂ ਦੇਣੀਆਂ ਉਹ ਫਾਈਨਲ ਚੋਂ ਕੱਢਾਂਗੇ। ਅਸੀਂ ਟੀਮਾਂ ਨੂੰ ਮੇਰੀ ਬੇਨਤੀ ਹੈ ਵੀ ਜਲਦ ਜਿਹੜੀਆਂ ਗਰਾਊਂਡ 'ਚ ਆ ਜਾਣ, ਇੰਦਗੜ੍ਹ ਦੇ ਮਾਲਾ ਜਲਦੀ ਤੋਂ ਜਲਦੀ ਖੇਡ ਦੇ ਮੈਦਾਨ 'ਚ ਆ ਜਾਣ, ਇੰਦਗੜ੍ਹ ਦੇ ਮਾਲਾ। ਜੇ ਟੀਮਾਂ ਸਾਨੂੰ ਪਤਾ ਲੱਗ ਗਿਆ ਵੀ ਰਲ ਕੇ ਖੇਡੀਆਂ, ਅਸੀਂ ਹਾਰੀਆਂ ਟੀਮਾਂ ਨੂੰ ਪੜਾਈ ਦੇਵਾਂਗੇ, ਟੀਮਾਂ ਨੋਟ ਕਰਨ। ਇੰਦਗੜ੍ਹ ਦੇ ਮਾਲੇ ਨੂੰ ਮੇਰੀ ਬੇਨਤੀ ਹੈ ਵੀ ਜਲਦ ਪਲੇਅਰ ਜਿਹੜੇ ਖੇਡ ਦੇ ਮੈਦਾਨ 'ਚ ਆ ਜਾਣ, ਵੀ ਜਲਦ ਪਲੇਅਰ ਜਿਹੜੇ ਖੇਡ ਦੇ ਮੈਦਾਨ 'ਚ ਆ ਜਾਣ, ਇੰਦਗੜ੍ਹ ਦੇ ਮਾਲਾ ਜਲਦ ਟੀਮਾਂ ਖੇਡ ਕਬੱਡੀ ਦੇ ਮੈਦਾਨ ਜਾਣਗੇ ਅੱਜ ਦੇ ਫਾਈਨਲ ਮੈਚ ਲਈ, ਫਾਈਨਲ ਮੈਚ ਲਈ। ਮੇਰੀ ਬੇਨਤੀ ਹੈ ਕਬੱਡੀ ਦੇ ਖਿਡਾਰੀਆਂ ਨੂੰ, ਮੇਰੀ ਬੇਨਤੀ ਹੈ ਕਬੱਡੀ ਦੇ ਪਲੇਅਰਾਂ ਨੂੰ, ਹਾਂਜੀ ਸੱਠ ਸਾਲੇ ਬਾਬੇ ਵੀ ਤਿਆਰ ਸੀ ਵੈਸੇ, ਚਲੋ ਵਿਰੋਧੀ ਟੀਮ ਨਹੀਂ ਆਈ ਵੱਖਰੀ ਗੱਲ ਹੈ, ਹੁਣ ਸੱਠ ਸਾਲੇ ਚਗਾਵੇ ਵਾਲੇ ਬਾਬੇ ਜੇਤੂ ਹੈ। ਇੱਧਰ ਬਿੰਦੂ ਦਾਤੇ ਵਾਲਾ ਸਾਡਾ ਵੀਰ ਸਾਡਾ ਯਾਰ ਹੋਈ ਕੁਝ, ਆਪਾਂ ਧੰਨਵਾਦ ਕਰਦੇ ਹਾਂ। ਇੰਦਗੜ੍ਹ ਦੇ ਮਾਲਿਆਂ ਨੂੰ ਮੇਰੀ ਬੇਨਤੀ ਹੈ, ਇੰਦਗੜ੍ਹ ਦੇ ਮਾਲੇ ਦੀਆਂ ਟੀਮਾਂ ਜਲਦ ਖੇਡ ਕਬੱਡੀ ਦੇ ਮੈਦਾਨ 'ਚ ਆ ਜਾਣ। ਉੱਧਰ ਬੂਟਾ ਸਿੰਘ ਦੀ ਆਸਟ੍ਰੇਲੀਆ ਉਹਨਾਂ ਵੱਲੋਂ ਸਵਰਗੀ ਸਰਦਾਰ ਮਹਿੰਦਰ ਸਿੰਘ ਦੀ ਸਰਪੰਚ ਦੀ ਯਾਦ ਦੇ ਵਿੱਚ ਫਸਟ ਪ੍ਰਾਈਜ਼ ਕਬੱਡੀ ਓਪਨ ਦਾ 45,000 ਰੁਪਏ ਦਿੱਤਾ ਜਾਣਾ ਹੈ। ਜੁਗਰਾਜ ਸਿੰਘ ਦੀ ਆਸਟ੍ਰੇਲੀਆ ਵੱਲੋਂ USA ਰਾਣਾ, ਜੁਗਰਾਜ ਸਿੰਘ ਦੀ ਰਾਣਾ USA ਵੱਲੋਂ ਉਹਨਾਂ ਵੱਲੋਂ ਜਿਹੜਾ 35,000 ਰੁਪਏ ਕਬੱਡੀ ਓਪਨ ਦਾ ਸੈਕਿੰਡ ਪ੍ਰਾਈਜ਼ ਦਿੱਤਾ ਜਾਣਾ ਹੈ, ਆਪਾਂ ਧੰਨਵਾਦ ਕਰਦੇ ਹਾਂ। 75 ਦਾ ਫਸਟ ਪ੍ਰਾਈਜ਼ ਸਰੂ ਸਿੰਘ ਦੀ ਗਿੱਲ UK ਵੱਲੋਂ 21,000 ਰੁਪਏ, ਨੈਬ ਸਿਟੀ USA ਵੱਲੋਂ 3 ਪ੍ਰਾਈਜ਼ ਦਿੱਤੇ ਗਏ ਹੈ, 1 75 ਕਿਲੋ ਦਾ ਸੈਕਿੰਡ ਪ੍ਰਾਈਜ਼, 2 ਜਿਹੜੇ 60 ਕਿਲੋ ਦੇ ਫਸਟ ਸੈਕਿੰਡ ਪ੍ਰਾਈਜ਼ ਸਾਡੇ ਨੈਬ ਸਿਟੀ USA ਵੱਲੋਂ ਦਿੱਤੇ ਗਏ, ਆਪਾਂ ਧੰਨਵਾਦ ਕਰਦੇ ਹਾਂ, ਸਤਿਕਾਰ ਕਰਦੇ ਹਾਂ ਵੀਰਾਂ ਦੇ। ਇੰਦਗੜ੍ਹ ਦੇ ਮਾਲਾ ਜਲਦ ਗਰਾਊਂਡ 'ਚ ਆ ਜਾ, ਅਸੀਂ ਸੈਮੀ ਫਾਈਨਲ ਦੇ ਪੁਆਇੰਟ ਨਹੀਂ ਗਿਣੇ, ਬਸ ਜਿਹੜੇ ਫਾਈਨਲ 'ਚੋਂ ਕੱਢਾਂਗੇ। ਉੱਧਰ ਚਗਾਵੇ ਵਾਲੇ ਬਾਬੇ ਕਹਿੰਦੇ ਅਸੀਂ ਦਿਆਲਾ ਲੈ ਕੇ ਆਉਂਦਾ ਸੀ ਕਪੂਰਿਆਂ ਵਾਲਾ ਰੇਡਰ, ਪਰ ਮੈਚ ਨਹੀਂ ਹੋਇਆ, ਚਲੋ ਵੱਖਰੀ ਗੱਲ ਹੈ। ਆਹ ਦੱਸੀ ਵੀ ਮਹਿੰਦਰ ਸਿੰਘ ਦੇ ਦੋਸਤ ਸਰਦਾਰ ਦਰਸ਼ਨ ਸਿੰਘ ਦੀ ਉਹਨਾਂ ਦਾ ਬੇਟਾ ਧੋਨਾ, ਉਹ ਮੇਰੇ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਆਦਰ ਸਤਿਕਾਰ ਭੇਜ ਰਿਹਾ, ਧੋਨਾ ਸਾਡਾ ਵੀਰ, ਆਪਾਂ ਧੰਨਵਾਦ ਕਰਦੇ ਹਾਂ। ਉੱਧਰ ਦਿਆਲਾ ਕਪੂਰਿਆਂ ਵਾਲਾ ਕਹਿੰਦਾ ਵੀ ਜਿਹੜਾ ਕੋਈ ਮੇਰੇ ਬਰਾਬਰ ਕਬੱਡੀ ਖੇਡੇ 60 ਸਾਲ ਤੋਂ ਉੱਪਰ $1,000 ਦੇਊਗਾ, ਆਪਾਂ ਧੰਨਵਾਦ ਕਰਦੇ ਹਾਂ। ਉੱਧਰ ਬੇਨਤੀ ਹੈ ਟੀਮਾਂ ਨੂੰ ਜਲਦ ਪਲੇਅਰ ਜਿਹੜੇ ਗਰਾਊਂਡ 'ਚ ਆ ਜਾਣ, ਮੇਰੀ ਬੇਨਤੀ ਹੈ ਇੰਦਗੜ੍ਹ ਦੇ ਮਾਲਾ, ਇੰਦਗੜ੍ਹ ਦੇ ਮਾਲਾ ਜਲਦੀ ਨਾਲ ਖੇਡ ਕਬੱਡੀ ਦੀ ਗਰਾਊਂਡ 'ਚ ਆ ਜਾਣ। ਉੱਧਰ ਬਿਗਲ ਵੱਜਿਆ ਪੂਛ ਦਾ ਹੁਕਮ ਹੋਇਆ, ਜਿਹੜੇ ਸੂਰਮੇ ਸਿੰਘ ਪਲੇਅਰ ਨਹੀਂ ਆ ਨਿਕਲੇ ਪੁੱਤ ਸਰਦਾਰਾਂ ਦੇ ਸ਼ੈਲ ਬਣ ਕੇ, ਜਿਵੇਂ ਵਿਹਲੇ ਨਿਕਲਦਾ ਸ਼ੇਰ ਮੀਆਂ, ਜਿਵੇਂ ਵਿਹਲੇ ਨਿਕਲਦਾ ਸ਼ੇਰ ਮੀਆਂ। ਇੰਦਗੜ੍ਹ ਤੇ ਮਾਲਾ ਜਲਦ ਖੇਡ ਦੇ ਮੈਦਾਨ 'ਚ ਆ ਜਾਣ ਦੋਨੋਂ ਟੀਮਾਂ।
ਇੱਧਰ ਸਾਡੇ ਸਰਕਾਰ ਯੋਗ ਦਿਆਲ ਸਿੰਘ ਜੀ ਦਿਆਲਾ ਕਪੂਰਾ ਵਾਲੇ ਉਹ ਕਹਿੰਦੇ ਵੀ ਅਸੀਂ ਇਹਨਾਂ ਗਰਾਊਂਡਾਂ ਦੇ ਵਿੱਚ ਪਲੇ ਇਹਨਾਂ ਗਰਾਊਂਡਾਂ ਦੀ ਖੇਡੇ ਹੈ ਪਿਆਰ ਆ ਪੰਜਾਬ ਦੀ ਮਿੱਟੀ ਦੇ ਨਾਲ ਪੰਜਾਬ ਆਪਣੇ ਪਿੰਡਾਂ ਦੇ ਨਾਲ ਚਾਹ ਦੇ ਗੱਫੇ ਕਹਿੰਦੇ ਵੀ ਮੀਰ ਬੇੜੇ ਸਾਨੂੰ ਇਸ ਗਰਾਊਂਡ ਦੇ ਵਿੱਚ ਅੱਜ ਵੀ ਯਾਦ ਹੈ ਭਾਵੇਂ ਅੱਜ ਕਬੱਡੀ ਕਰੋੜਾਂ ਦੀ ਹੋ ਗਈ ਹੈ ਪਰ ਅੱਜ ਵੀ ਯਾਦ ਹੈ ਕਹਿੰਦੇ ਉਹਨਾਂ ਨੂੰ ਗੱਲਾਂ ਵੱਡੇ ਧੰਨਵਾਦ।